वाहेगुरु जी का खालसा, वाहेगुरु जी की फतेह। सतगुरां दी निघी गोद विच बड़े ही अदब सहित शाम के दीवाना विच आप जी जुड़ बैठे हो। बड़िया शहादतां दे दिन हन, समुची पंजाबीयत कौम, सिख कौम इन्हां दिनां नूं बड़े प्यार ते शिद्दत दे नाल मनाउंदे हन। सरबंस दागे पिता गुरु गोबिंद सिंह साहब सच्चे पातशाह जी के दोनों छोटे सपुत्र बाबा जोरावर सिंह ते बाबा फतेह सिंह जी, जिन्हां नूं सरहंद के ठंडे बुरज विच इस करके कैद किया गया है। जे बहादुर पिता के बहादुर सपूत इस्लाम की ईन मन लैन, असी गुरु गोबिंद सिंह साहिब नूं जित के हरिया होया दुनिया के सामने विखा देंगे। धन गुरु के लाला ने अपने पिता की रख के विखाई, ठंडे बुरज बुरज की अग की सर्दी उन्होंने झंझोड़ नहीं सकी। सिपाही लैन वास्ते मां दादी कोल आउंदे ने, अग की सर्दी में सारी रात मां वड्डे सतगुरां की महिमा सुनाउंदी है, प्रेम दीआं लोहियां दे रही है। जब साहिबजादे सिपाहियां दे नाल कचहरी वाले पासे जांदे ने, मां इक्को गल आखदी, पुत्रो वड्डिआं दे पाए पूरनिआं नूं चेते रखिओ। सरहंद की कचहरी लगी है, पापी वजीर खां बैठा उच्चे तख्त ते, सुचानंद खत्री जिन्हें झूठानंद का खिताब दिता गया है वह वकालत करता है। पहले दिन कचहरी के वड्डे दरवाजे बंद करके सिर्फ छोटिया जिया विंडोआ खुलियां ने। जब कलगीधर दे लाल इन्हां विच प्रवेश होंदे आ, सिर नवा के आउणगे ते सभा दे विच ताड़ी मारी जाऊ भी गुरु गोबिंद सिंह साहिब दे लाला ने वजीद खां नूं अपना सिर नवाता। एक पासे खड़ौणियां दीआं दुकानां, दूजे पासे शस्त्र। बाबा जोरावर सिंह बाबा फतेह सिंह ने खड़ौणियां वल नहीं वेखिया, शस्त्रां नूं वेखिया। सिपाहियां दे नाल जिस वेले दरवाजे के अंदर प्रवेश करते हैं, सब तो छोटे बाबा फतेह सिंह ने अपनी सज्जे पैर की जुत्ती पहला अंदर की, जिसनों वेख करके चौंक गया सूबा सरहंद। सोचिया सी सिर झुकाउणगे ते जुत्तियां विखाउणगे। दोनों भरा जिस वेले कचहरी विच आए ने, एक दूजे वल वेख उन्हां गज वज के गुर फतेह बुलाई, कचहरी गूंज उठी। अज पहला दिन सी, सूबे ने बड़ी हलीमी नाल गल कीती, बड़ा मिठा होके कहिंदा, बजियो तुहाडे पिता गुरु गोबिंद सिंह साहिब ते तुहाडे भरावां नूं असीं मार दित्ता ए, ओह जंग विच मारे गए ने, तुसीं मासूम हो, तुहाडा कोई नहीं रहा, जे तुसीं इस्लाम दे विच आ जाओ शहजादियां दे डोले मिलणगे, वजीरियां मिलणगियां। बाबा फतेह सिंह गड़कमी आवाज विच आखण लगे, वजीदिया दुनिया से कोई ताकत नहीं जमी जो गुरु कलगीधर पिता नूं मार सके। सूबा हसिया क्योंकि पहला दिन है, नरमी विच पेश आउणा, बड़े लालच दित्ते गए नवाबियां दे, पर साहिबजादे कहिंदे तूं जो करना है अज कर, भावे कर लै कल, असीं अपने मनसूबे जो बनाए ने तेरे सामने ने, मरना कबूल है तुहानूं नहीं छड्डांगे। की कहा सी, तुसी जो चाहते हो वो करी जाए, सानू कोई फर्क नहीं।
बाबा जोरावर सिंह आखन लगे केंद्र ते मरिया तो बाद भी कटे नहीं जाने आखो सतनाम जो बच्चों के बचना सुने ना सूबे ने कई लालच दिते दिन तो बाद कह लग्या अज की रात तुहाडे कोले है सोच के सवेरे दस दो नहीं तो जाचना दिती जाएगी सजा दिती जाएगी। हुण ये वेख लियो एक पासे जिंदगी दे सुख ने ते दूजे पासे मौत है। पहली कचहरी विच बड़ियां गल्लां होईयां बहुत कुछ बोलिया गया बड़ा कुछ सुनाया गया डेढ़ घंटे की कचहरी लगी सी बाबा जोरावर सिंह बाबा फतेह सिंह बैठे नहीं खड़े रहे ताड़ ताड़ के बोलते ने बेशक भुख ते प्यास बहुत है तोड़ नहीं सकी एहो जी सजा सी ठंडे पुर दे विच ठंडियां हवावां चलदियां ने पीण नूं पानी नहीं सी मिलदा जद मोती राम बहरे नूं पता लगा ना उह सेवादार सी बुरज दीआं चाबीआं उहदे कोल सन अपने साथियों के नाल सलाह की पत्नी के सारे गहने मोती राम बहरा जी ने अपने साथी वड्डे अहुदेदारां दिते एक गड़बी भर के ते दो गलासां दे समेत दुध लैके रातों रात चोरी आया। माता जी ने दुध पीण तों इनकार किया कहन लगे पुत्रा क्यों साडे पिछे जान गवाउणे असीं ते शहादतां दे जाम पी जाणे आ हशर तेरा भी बड़ा होए रोया सी कहिंदा मां जे पंथ लई सरबंस तुसी वार सकदे हो कि मोती दा बहरा अपने परिवार की कुरबानी नहीं दे सकता दो रात दुध पिलाउंदा रहा वेखो कुछ भी खादा नहीं है दुध नाल किन्नी भुख मिटदी उहने अपने वालों बेचारे ने जिन्ना होया कीता ते उहदा भी फल मोती दा बहरा जी नूं भुगतना पिया सारा परिवार उन्हां दा कोलू विच पीड़ के जिवें तेल कढ़िया जांदा ना शहीद कीता गया अज दी रात बाबा जोरावर सिंह बाबा फतेह सिंह माता जी दे कोल बैठे दादी मां नूं सभा विच होए हालात दसदे आ ते दादी कहिंदी पुत्तरो डोलियो ना फतेह सिंह हस के कहिंदे मां इह ते हो ही नहीं सकदा पुत कीदे हस गुरु कलगी धर जी दूजे दिन दी सभा कचहरी लगनी है मां नूं पता अज ते मुड़ आए आ मुड़ कलू भी आवणगे पासों मुड़ के नहीं आउणा दादी माए सब जानती है सरहंद की धरती से कहर वापरे बहुत वड्डा दुनिया के गिनीज बुक भी नाम है शहीदों के सब तो वड्डे शहीद हैं बाबा जोरावर सिंह बाबा फतेह सिंह उम्र भावे छोटिया ने पर साके बहुत वड्डे ने बेअंत संगतां जो उन्हां दी पावन सरजमी से नमस्कार कर रही ने सो ऐसे शहीदों बार बार प्रणाम है सुआव चल रही पावन कथा दे विचों आप जी ने कल सरवण कीता सतगुरु गुरु नानक साहिब जिन्हां दे ये बालक अवस्था दे जोज आप जी ने सुने मुला जी गुरु साहब दे समक्ष बैठे आ मेरे सतगुर सच्चे पातशाह मोढ़े ते लोई रखी है चादरा रखी है मुला जी ने ताई उपदेश दे रहे ने जिस उपदेश विच सतगुरां ने समझाया है मुला किस जिंदगी दीआं गल्लां करदे हो 100 साल दी जिंदगी विचों 50 साल बंदे ने सौ के गुजार ली 15 साल बचपन दे पता ही नहीं लग्गिया कदों लंघ गए ते जे जवानी दा समां सी उहदे विच भी खा पी के हटा के बतीती उह किहड़ा समां है जिहदे विच मनुख ऐश कर सकदा है मौजा माण सकदा है बचपन विच जवानी दा फिकर है जवानी च बुढ़ापे दा फिकर है कोई ते ऐसा वक्त दसो जिस वक्त बंदा आखे भी अज मैं संतुष्ट हां गुरु साहब दे बचना नूं सुन सुन के मुला जी समझ रहे ने भी इन्हां दे बचन बड़े गंभीर हन इन्हां सारे प्रकरणा नूं आप जी ने कल बड़े विस्तार सहित सरवण कीता आओ कुछ समां सुरत करके चली उस पावन धरती ते जिथे मेरे पातशाह गुरु साहिब आप गुरु नानक महाराज उपदेश बख्शिश कर रहे ने पाओ प्रेम दी सांझ गज वज के आखो जी सतनाम श्री वाहिगुरु साहिब जी सतनाम Check.
बेअंत संगता पिंड दे लोग वड्डियां तो जोड़े सब खड़ के सुन रहे ने क्योंकि सब दी स्रोत गहरी नहीं हो सकती। तुसी ये ज्ञान दीआं गल्लां किसे 8-10 साल दे बच्चे नूं सुणाओगे उहदे लई उह फजूल ने क्योंकि पहुंच नहीं है। किसे आम बंदे नूं भी गुरबाणी दे अर्थ सुणावांगे उहनूं समझ नहीं आउणे, स्रोत गहरी नहीं है। सुणन शक्ति है उहदे कोले पर सुन के विचारन की क्षमता उहदे विच नहीं। मुल्ला जी गुरु साहब के सारे वचना समझते हैं जो उन्हें फारसी विच बोले सी, मर्ज फारसी का उपदेश दे रहे हैं। कहते मुल्ला जी 15 साल बचपन में गए की खटे गए, कुछ नहीं, ना नाम जप सके बचपन के, ना कोई परोपकार कर सके, अपने लिए खेड़े। 80 साल तो बाद वाला समा भी किसी उत्ते एहसान नहीं है, सिर्फ भार है। जे कोई 80 साल तो बाद 70 साल तो बाद कुछ करता भी वह सिर्फ अपने लिए कर दे, दूजे लिए कुछ नहीं सुना सकता। सतगुरु कहते 50 साल सौके गवाले, फिर कुछ साल जिंदगी के जिहड़े बचे आ उन्हां विच मनुख नूं तृष्णा खाण लगी हुई है। तमा लालच पदार्थां नूं इकट्ठे करन दा, अपने आप नूं चंगा कहण दा, मल मुतरा तगन जुग कल दवाई तो बगैर कोई भी शरीर ऐसा नहीं जो चलता हो। जिवें इंजन आज चाहिए ना, अज के समय जिन्नियां रोटियां ने उन्नियां गोलियां ने, जिन्ने वक्त बंदा खाना खाता है उन्ने वक्त दवाई खाता है। की बनिया शरीर का? गुरु साहब कहते इन्हें समा बर्बाद किया नहाउण विच, तैयार होण विच, मल मूत्र दे त्याग विच, सवास ते खर्चत हो रहे हैं। कोई ऐसा बंदा तो है नहीं जिहड़ा सह बंद करके वाशरूम जाता, सह बंद करके नहाउंदा होवे, सवास चलदे आ। जिंदगी का ताना बाणा सवासां दी दूर है, जिन्हां नूं मनुख जाने अणजाने विच कोई सौके गवाई जांदा, कोई निंदिया चुगली च गवा रहा है, लोकां दी बुराई च लगा रहिंदा सारा दिन, पर उस भरे हुए नहीं पता एक एक कीमती सवास लखां करोड़ां रुपया डॉक्टरां नूं दे के भी एक सांह नहीं खरीदिया जा सकता। जिन्हों भंग दे पाड़े गवाउंदा रहिंदा है मर्द, कहिंदे मुल्ला जी इन्हां सवासां नूं इस समय नूं किहड़े लेखे विच पाओगे? खाण पीण दे समय दे विच भी मनुख नूं रब याद नहीं, इह मनमुख लोकां दी विरती मर्ज दसदे आ। बंदगी वाले नहाउण वेले भी सिमरन करदे आ, सुभाविक हो रहा है, वह खाणा खा रहे आ, चाह पी रहे आ, दुध पी रहे ने, दुनिया दे सामने बेशक उह चुप बैठे आ जां गल्लां करदे ने, अंदर दी सुरत ते लिव अठे पैर जुड़ी हुई है। अठे पैर गुरु साहब आखण लगे मुल्ला जी खाण पीण का जिहड़ा समा ना उस समय नूं कलैक्ट करके वेखो किन्ना समा बणदा है। बंदे की जिंदगी दे 18 साल जो रेशो कढ़ीए ना खाण पीण विच हो जांदे सारे इकट्ठे करके, रोज़ दे 2.5 घंटे ला लो जो ज़्यादा नहीं, 1.5 घंटा सवेरे, 1.5 घंटा दुपहरे, फिर 1.5 घंटा शाम को रोटी खाण विच लगता ना जी, तो अगे पिछे किन्ना समा बर्बाद होंदा है। कहिंदे इह सारा जिहड़ा समा सी ना हुण इहदे जदों बंदा कढ़दा है रेशो कढ़दा है 18.5 साल बनते हैं कि बंदा रोटी वो खाता रहा 18.5 साल, किन्नी बार चाह पीती, किन्नी बार जूस पीता, किन्नी बार ड्राई फ्रूट खाते, गल्लां बातें करी जाते, रब याद नहीं ना है। ये जिन्ना भी समय कहते ये फजूल जा रहा है मनमुखा लिए, मनमुखा फिर जन्म है।
पर बंदगी वाले नाम जपण वाले कदे गुरमुखां नूं वेख्यो लंगर च भोजन छकदे होए ਉਹ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਸਲੋਕ ਪੜ੍ਹਦੇ ਆ ਬਾਅਦ ਵਿੱਚੋਂ ਵੀ ਪੜ੍ਹਦੇ ਆ ਤੇ ਹਰ ਗੁਰਕੀ ਦੇ ਨਾਲ ਵਾਹਿਗੁਰੂ ਵਾਹਿਗੁਰੂ ਅੰਦਰੋਂ ਜਪਦੇ ਆ ਜ਼ੁਬਾਨ ਨਾਲ ਜਪਣ ਦੀ ਲੋੜ ਨਹੀਂ ਆ ਫਿਰ ਹੁਣ ਜੇ ਆਪਾਂ ਜ਼ੁਬਾਨ ਨਾਲ ਜਪਾਂਗੇ ਫਿਰ ਤੇ ਰੋਟੀ ਨਹੀਂ ਖਾਧੀ ਜਾਣੀ ਜੀ ਕਿੱਥੇ ਖਾਣਾ ਜਿਨ੍ਹਾਂ ਦੇ ਅੰਦਰ ਵਸ ਗਿਆ ਨਾ ਉਹ ਸਿਮਰਨ ਕਰਦੇ ਆ ਘੁੱਟ ਚਾਹ ਵੀ ਪੀਂਦੇ ਹੁਣ ਵਾਹਿਗੁਰੂ ਤੇ ਸਾਡੇ ਕੋਲ ਟੀ ਟਾਈਮ ਕਾਹਦੇ ਵਾਸਤੇ ਹੁੰਦਾ ਹੈ ਜ਼ਮਾਨੇ ਦੀਆਂ ਚੁਗਲੀਆਂ ਬਣਨ ਵਾਸਤੇ ਲੋਕਾਂ ਦੀਆਂ ਬੁਰਾਈਆਂ ਕਰਨ ਵਾਸਤੇ ਅਸੀਂ ਮੰਨ ਲਓ ਕੋਈ ਘਰੇ ਆ ਗਿਆ ਨਾ ਕਿਸੇ ਭੈਣ ਦਾ ਘਰੇ ਜੀ ਨਹੀਂ ਲੱਗਦਾ ਗਵਾਂਢਣ ਆ ਗਈ ਭੈਣੇ ਚਾਹ ਧਰ ਲਾ ਉਹ ਚਾਹ ਵੀ ਨਹੀਂ ਹੁੰਦੀ ਉਹ ਜ਼ਮਾਨੇ ਦੀ ਪੱਟੀ ਮੇਜ਼ ਹੁੰਦੀ ਆ ਸਤਨਾਮ ਕਿਹਦੇ ਘਰੇ ਕੌਣ ਆਇਆ ਕਿਹਦੇ ਘਰੇ ਕੌਣ ਗਿਆ ਕੌਣ ਕੀ ਖਾਂਦਾ ਕੀ ਪਾਉਂਦਾ ਇਹ ਚਾਹ ਸਮੇਂ ਦਿੰਦਿਆਂ ਹੁੰਦੀ ਹੈ ਨਾਮ ਜਪਣ ਵਾਲੇ ਬੰਦਗੀ ਕਰਨ ਵਾਲੇ ਉਹ ਇਸ ਸਮੇਂ ਦੌਰਾਨ ਵੀ ਅੰਦਰੋਂ ਸਵਾਸ ਸਵਾਸ ਰੱਬ ਨੂੰ ਵਿਸਾਰਦੇ ਨਹੀਂ ਚੇਤੇ ਰੱਖਦੇ ਨੇ ਸਤਿਗੁਰ ਕਹਿੰਦੇ ਖਾਣਾ ਪੀਣਾ ਹੱਸਣਾ ਸੋਣਾ ਭਾਈ ਇਹਦੇ ਵਿੱਚ ਰੱਬ ਕਿੱਥੇ ਯਾਦ ਹੁੰਦੇ ਕਿਸ ਆਨੰਦ ਦੀ ਗੱਲ ਕਰ ਰਹੇ ਹੋ ਕਿਹੜੇ ਸੁੱਖਾਂ ਦੀ ਗੱਲ ਕਰਦੇ ਹੋ ਕਿਉਂਕਿ ਮੁੱਲਾ ਜੀ ਨੇ ਮਰਦ ਨੂੰ ਇਹ ਕਿਹਾ ਨਾ ਮਰਦ ਜੇ ਤੁਹਾਡੇ ਤੇ ਬਚਪਨ ਦਾ ਸਮਾਂ ਹੈ ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋਏ ਮੌਤ ਯਾਦ ਕਰੀ ਬੈਠੇ ਹੋ ਛੱਡੋ ਪਰਾਂ ਮੌਜਾਂ ਮਾਣੋ ਪਰਿਵਾਰ ਵਿੱਚ ਖਾਓ ਪੀਓ ਐਸ਼ ਕਰੋ ਆਈਏ ਸਾਡੇ ਕੋਲ ਪਰ ਬੰਦਗੀ ਵਾਲੇ ਦੁਨੀਆਂ ਦੇ ਸਾਰੇ ਸੁੱਖਾਂ ਨੂੰ ਭੋਗਦੇ ਨੇ ਸੁੱਖਾਂ ਦੇ ਪਿੱਛੇ ਉਹ ਕਿੰਨੇ ਆਨੰਦਤ ਨੇ ਜੇ ਸੁੱਖਾਂ ਵਿੱਚ ਵੀ ਉਹ ਹੰਕਾਰੇ ਨਹੀਂ ਤੇ ਰੋਂਦੇ ਦੁੱਖਾਂ ਵਿੱਚ ਵੀ ਨਹੀਂ ਆਖੋ ਸਤਨਾਮ ਐਡੇ ਵੱਡੇ ਦੁੱਖ ਵੀ ਤੋੜਦਾ ਨਹੀਂ ਹੁੰਦਾ ਗੁਰੂ ਸਾਹਿਬ ਦਾ ਇਹ ਬਚਨ ਬੜਾ ਕਰਾਰਾ ਸੀ ਇੰਨੇ ਲੋਕਾਂ ਦੇ ਸਾਹਮਣੇ ਮਰਦ ਕਹਿੰਦੇ ਖਾਣ ਪੀਣ ਵੇਲੇ ਰੱਬ ਕਿਹਨੂੰ ਚੇਤੇ ਹੈ ਕਿਹਨੂੰ ਯਾਦ ਹੈ ਜੀ ਮਲ ਤਿਆਗਣ ਨਹਾਉਣ ਧੋਣ ਵੇਲੇ ਤਿਆਰ ਹੋਣ ਵੇਲੇ ਦੱਸੋ ਜੀ ਕਿਹਨੂੰ ਰੱਬ ਯਾਦ ਹੈ ਮੇਰੇ ਵਰਗਾ ਪੱਗ ਬੰਨਦਾ ਹੁੰਦਾ ਇੱਕ ਇੱਕ ਪੇਜ ਕੱਢਦਾ ਹੋਇਆ ਜਾਂ ਗਾਣੇ ਸੁਣਦਾ ਹੁੰਦਾ ਜਾਂ ਲੋਕਾਂ ਦੀਆਂ ਗੱਲਾਂ ਜਾਂ ਕੁਛ ਹੋਰ ਚੱਲਦਾ ਇਹ ਧਰਤੀ ਹੈ ਨਾ ਹੁੰਦੇ ਕਿੰਨੇ ਕੁ ਨੇ ਪਰ ਜਿਹੜਾ ਨਾਮ ਜਪੂਗਾ ਨਾ ਉਹ ਬਹੁਤੀਆਂ ਚੁੰਝਾਂ ਨਹੀਂ ਸਵਾਰਦਾ ਸਤਨਾਮ ਬਾਣੀ ਨੇ ਸਾਰੀਆਂ ਚੀਜ਼ਾਂ ਖੋਲੀਆਂ ਹੋਈਆਂ ਉਹ ਬਹੁਤੀਆਂ ਤਿਆਰੀਆਂ ਤਿਉਰੀਆਂ ਸਾਡੇ ਵਾਂਗੂ ਨਹੀਂ ਕਰਦਾ ਵੀ ਅੱਠੇ ਪੈਰ ਸੁਰਖੀ ਬਿੰਦੀ ਤਿਆਰੀ ਬਤਿਆਰੀ ਚੱਲ ਰਹੀ ਹੈ ਮਿੱਟੀ ਨੂੰ ਸਵਾਰ ਰਿਹਾ ਬੰਦਾ ਇਹਨੂੰ ਚੁੰਕਾ ਰਿਹਾ ਉਹਨੂੰ ਇਹ ਸਮਝ ਆ ਗਈ ਇੱਧਰੋਂ ਵੀ ਸਿਰਫ ਸਰੀਰ ਦਾ ਕੰਮ ਹੈ ਸਾਫ਼ ਸੁਥਰਾ ਰੱਖਣਾ ਇਹ ਤੋਂ ਵੱਧ ਕੇ ਕੁਛ ਨਹੀਂ ਮਿੱਟੀ ਨੂੰ ਕਿੰਨਾ ਕੁ ਲਿਪ ਲਓਗੇ ਜੀ ਫਿਰ ਉਹਨੇ ਮਿੱਟੀ ਨੇ ਮਿੱਟੀ ਹੋ ਰਹਿਣਾ ਜਿੰਨੇ ਮਰਜ਼ੀ ਕੱਚੇ ਘਰ ਲਿਪੀ ਜਾਓ ਮੀਂਹ ਆ ਜਾਂਦੇ ਨੇ ਰੂਪ ਕੇ ਹੋਇਆ ਬਣ ਜਾਂਦਾ ਲਿਪਣੇ ਪੈਂਦੇ ਆ ਸਤਿਗੁਰ ਕਹਿੰਦੇ ਆ ਤਿਆਰੀ ਦੇ ਵਿੱਚ ਨਹਾਉਣ ਧੋਣ ਦੇ ਵਿੱਚ ਮਨੁੱਖ ਰੱਬ ਨੂੰ ਭੁੱਲ ਕੇ ਕਿੰਨਾ ਸਮਾਂ ਬਰਬਾਦ ਕਰਦਾ ਏ ਕਰਨ ਉਪਾਏ ਜ਼ਿੰਮੇਵਾਰੀਆਂ ਦਾ ਜ਼ਿਕਰ ਨਹੀਂ ਚੱਲਦਾ ਲੋੜ ਤੋਂ ਵੱਧ ਕੇ ਤਮਾ ਲੱਗ ਜਾਣੀ ਅੰਦਰੋਂ ਭੱਜੇ ਫਿਰਨਾ ਕਹਿੰਦੇ ਹੁਣ ਪਰਿਵਾਰ ਲਈ ਮਰਦਾ ਫਿਰਦਾ ਰੱਬ ਨਹੀਂ ਜਪਦਾ ਬੰਦਗੀ ਨਹੀਂ ਕਰਦਾ ਜਿਹੜੇ ਨਾਮ ਜਪਣ ਵਾਲੇ ਕੀ ਉਹਨਾਂ ਦੇ ਪਰਿਵਾਰ ਭੁੱਖੇ ਮਰ ਜਾਂਦੇ ਆ ਸਿਮਰਨ ਕਰਨ ਵਾਲੇ ਜਿਹੜੇ ਗੁਰੂ ਦੇ ਪਿਆਰੇ ਨੇ ਕੀ ਉਹਨਾਂ ਦੇ ਬੱਚੇ ਨਹੀਂ ਰਹਿ ਜਾਂਦੇ ਸਭ ਕੁਛ ਹੁੰਦਾ ਕਰਨ ਵਾਲਾ ਸਤਿਗੁਰ ਹੈ ਮਿਹਨਤ ਉਹ ਕਰਦੇ ਆ ਪਰ ਕਹਿੰਦੇ ਦੁਨੀਆਂਦਾਰੀ ਇਸ ਮਾਇਆ ਦੇ ਚੱਕਰ ਵਿੱਚ ਇੰਨੀ ਭੁੱਲ ਜਾਂਦੀ ਹੈ ਧੀਆਂ ਪੁੱਤਾਂ ਨੂੰ ਵਿਆਹ ਕੇ ਫਿਰ ਬੰਦਾ ਪਤਾ ਕੀ ਕਹਿੰਦਾ ਕਹਿੰਦਾ ਹੁਣ ਮੌਜਾਂ ਕਰਨ ਦੀ ਉਮਰ ਹੈ ਖਾਇਆ ਪੀਆ ਸੋਣ ਪਰ ਸਤਿਗੁਰ ਕਹਿੰਦੇ ਉਸ ਸਮੇਂ ਦੇ ਦੌਰਾਨ ਤੇਰੇ ਤੇ ਆਲਸ ਪੈ ਗਈ 45 to 50 ਦੇ ਵਿੱਚ ਨਾ ਬੰਦਾ ਆਲਸੀ ਹੋਣ ਲੱਗ ਪੈਂਦਾ ਛੱਡ ਜਾਂਦਾ ਦੁਨੀਆਂ ਦੇ ਖਿਆਲ ਕੋਈ ਕਹੇ ਨਾ ਵਿਆਹ ਤੇ ਚੱਲ ਕਹਿੰਦੇ ਛੱਡ ਯਾਰ ਜ਼ਰੂਰੀ ਜਾਣਾ ਹੈ ਸਰ ਜਾਂਦਾ ਹੁਣ ਤੇ ਗੁਰੂ ਸਾਹਿਬ ਕਹਿੰਦੇ ਭਾਈ ਜਦੋਂ ਇਹ ਸਮਾਂ ਆਇਆ ਨਾ ਧੰਨਦਾਰਾ ਔਰ ਲਕਸ਼ਮੀ ਮਾਇਆ ਔਰਤ ਇਹਨਾਂ ਚੱਕਰਾਂ ਦੇ ਵਿੱਚ ਪੈ ਕੇ ਇਹਨੂੰ ਰੱਬ ਚੇਤੇ ਨਹੀਂ ਹੈ ਐਸਾ ਪ੍ਰਭਾਵ ਪਿਆ ਹੋਇਆ ਹੈ ਜਿਹਨੂੰ ਮਰਦੀ ਪੁੱਛ ਕੇ ਵੇਖ ਲਓ ਕਿਸੇ ਨੂੰ ਕੋਈ ਯਾਤਰਾ 'ਤੇ ਚੱਲੀਏ ਕਹਿੰਦਾ ਬਸ ਕੀ ਕਰੀਏ ਜੀ ਘਰੋਂ ਨਹੀਂ ਨਿਕਲਣਾ ਹੁੰਦਾ ਆ ਜਾ ਭੈਣੇ ਆ ਜਾ ਵੀਰੇ ਆ ਸੁਖਮਨੀ ਸਾਹਿਬ ਦਾ ਪਾਠ ਕਰੀਏ ਆ ਜਾ ਗੁਰੂ ਘਰ ਬੈਠੀਏ ਉਹ ਕਹਿੰਦਾ ਕਿੱਥੇ ਜੀ ਝਮੇਲਿਆਂ 'ਚੋਂ ਨਿਕਲਣਾ ਬਹੁਤ ਔਖਾ ਹੈ ਭਾਈ ਇਹ ਨਿਕਲਿਆ ਜਾਣਾ ਹੀ ਨਹੀਂ ਹੁਣ ਜਿਹੜੇ ਗੁਰੂ ਘਰ ਆਉਂਦੇ ਇਹਦਾ ਮਤਲਬ ਵਿਹਲਣ ਦੇ ਫਿਰ ਇੱਕ ਬੰਦਾ ਆਪਣਾ ਸਿਆਣਾ ਹੋ ਕੇ ਦੱਸਦਾ ਵੀ ਸਾਡੇ ਕੋਲ ਸਮਾਂ ਨਹੀਂ ਮਤਲਬ ਇਹ ਵਿਹਲਿਆਂ ਦੇ ਕੰਮ ਨੇ ਸਾਰੇ ਧਰਮ ਨੂੰ ਹੋਣ ਨਹੀਂ ਭਾਗਾਂ ਵਾਲਿਆਂ ਦੇ ਕੰਮ ਨੇ ਮਾੜੀ ਦਾ ਕਿਸਮਤਾਂ ਉਹਨਾਂ ਦੀਆਂ ਨੇ ਜਿਹੜੇ ਇਸ ਜਾਲ ਮਾਇਆ 'ਚੋਂ ਨਿਕਲ ਨਹੀਂ ਸਕਦੇ ਇਹ ਤੇ ਗੁਰੂ ਸਾਹਿਬ ਕਹਿ ਰਹੇ
मर्द कहते भाई आ जी माया ना ये परिवार में जो वरत जाती है मोह इन्ना मार जाता है हम जिथे बहुता मोह होगा ना जुत पता पता ही है उसे विखा लो जे बहुता मैं करते फिरते हैं ना तो धी पुत रब रूप ने मेहर उदो तक है जो तक तुम धी पुत जान के पालोगे रब रब करोगे तो शुकराना करते रहोगे जे कड़े दिमाग से चढ़ गए ना माया मंगो फिर यही सर्विस कर देने सतनाम फिर कले कले को बह के रो के कहते मेरा फोन चक ला मेरे ना गल कर ला मैं घरों बहुत दुखी हाँ तुहानू 90% लोग मिलेंगे घर तो दुखी बारों का बंदा 10% ही दुखी है बारों दुखी होया घरे बह के खुश हो सकता जिहड़ा घरों दुखी है दसो जी खुश कितने होगा खुशा दा नाम किहदे नाल दुख वडाऊगा क्यों है इहदा कारण की है नाम नहीं है घर च सिमरन नहीं है बंदगी नहीं है भगती नहीं है सतगुर कहते निर्लज कहते बेशर्म हो गए लोग बेशर्म ऐसे हुए कहते आलसी बन गए आलसी कलयुग का प्रभाव आ गया ना शर्म धर्म दोए शब खलोए कूड़ फिर है प्रधान वे ला लो कहते झूठ प्रधान बनिया फिरता है ना शर्म है किसी को ना धर्म है दोनों चीजा खंभ ला के उड गई पालन सुत बोलार लड़ावन निस्दिन हित सो हित बड़वन सतगुर कहते भाई बच्चियां नू पालदा पालदा लाड़ करदा ना बंदा एहो जिहियां गल्लां करदा कई बार मोह दे विच फसिया खिंद रब जमा चेते नहीं हुंदा हुण बच्चे गुरसिखां गुरमुखां दे घर वी हुंदे आ उह गोद विच अपना बच्चा लैके ना मामा सुखमनी साहिब दा पाठ करदे आ ਉਹ ਮਾਵਾਂ ਵਾਹਿਗੁਰੂ ਵਾਹਿਗੁਰੂ ਰਸਨਾ ਤੋਂ ਬੋਲਦੀਆਂ ਨੇ ਸ਼ਬਦ ਪੜ੍ਹਦੀਆਂ ਨੇ ਤੇ ਪ੍ਰਭਾਵ ਬੱਚੇ ਤੇ ਪੈਂਦਾ ਹੈ ਹੁਣ ਜਿਹਨੇ ਸੁਣਾਉਣੇ ਆ ਚੁਟਕਲੇ ਸੁਣਾਉਣੀ ਕੋਈ ਮੈਂ ਤੇ ਫਿਰ ਵੱਡਾ ਹੋ ਕੇ ਕਲਾਕਾਰ ਹੀ ਬਣੂਗਾ ਸਤਨਾਮ ਉਹ ਨਹੀਂ ਉਹਦਾ ਜੰਗੇ ਬਸ ਸਤਿਗੁਰ ਕਹਿੰਦੇ ਭੁੱਲ ਜਾਂਦਾ ਹੈ ਬੰਦਾ ਮਾਇਆ ਦੇ ਮੋਹ ਦੇ ਲਾੜ ਦੇ ਵਿੱਚ ਆ ਕੇ ਜਿਹੜਾ ਸਮਾਂ ਬਰਬਾਦ ਕੀਤਾ ਉਹ ਕਿਹੜੇ ਹੱਥ ਹੈ ਕਿਹੜੇ ਲਿਖੇ ਇੱਥੇ ਗੁਰੂ ਸਾਹਿਬ ਮਨਮੁੱਖਾਂ ਦੇ ਪ੍ਰਥਾਏ ਸਾਰਾ ਕੁਝ ਦੱਸ ਰਹੇ ਨੇ ਕਿਤੇ ਵੀ ਮਰਦ ਨੇ ਇਹ ਨਹੀਂ ਕਿਹਾ ਕਿ ਗ੍ਰਿਹਸਥ ਧਰਮ ਛੱਡੋ ਪਰਿਵਾਰ ਛੱਡੋ ਬੱਚੇ ਛੱਡੋ ਕਿਤੇ ਨਹੀਂ ਗਿਆ ਮਰਦ ਕਹਿੰਦੇ ਭਾਈ ਓਵਰਡੋਜ਼ ਨਾ ਹੋਵੋ ਝੱਲੇ ਨਾ ਹੋਵੇ ਤਾਂ ਪਿੱਛੇ ਪਤਾ ਹੈ ਸਾਡੇ ਮਿੱਤਰਾਂ ਦੋਸਤਾਂ ਦੇ ਵੀ ਪਰਿਵਾਰ ਨੇ ਉਹ ਤੁਰ ਕੇ ਪਰਿਵਾਰ ਕਿਹੜਾ ਨਾਲ ਚਲੇ ਗਏ ਜਿਵੇਂ ਦੁਨੀਆਂ ਦਾ ਪਰਿਵਾਰ ਉਵੇਂ ਸਾਡਾ ਜਿਵੇਂ ਲੋਕਾਂ ਦੇ ਧੀ ਪੁੱਤ ਉਵੇਂ ਸਾਡੇ ਆ ਕਿੰਨੇ ਸੀ ਸਾਡੇ ਮਾਂ ਬਾਪ ਸੀ ਵੱਡੇ ਸੀ ਦਾਦੇ ਪੜਦਾਦੇ ਸੀ ਦਾਦੇ ਪੜਦਾਦੇ ਦੁਨੀਆਂ ਤੋਂ ਗਏ ਕਿ ਉਹਨਾਂ ਦੇ ਬੱਚੇ ਚਲੇ ਗਏ ਉਹ ਇੱਥੇ ਬੈਠੇ ਉਹ ਅਗਲੀਆਂ ਜਨਰੇਸ਼ਨਾਂ ਦੇ ਵਿੱਚ ਪੁਰਾਣਿਆਂ ਨੂੰ ਭੁੱਲ ਗਏ ਦੱਸੋ ਜੀ ਹੁਣ ਦਾਦਾ ਦਾਦੀ ਦਾ ਮੋਹ ਕਿਹੜੇ ਬੱਚੇ ਨੂੰ ਯਾਦ ਹੈ ਕਿੰਨਾ ਚੇਤੀ ਹੁੰਦਾ ਹੈ ਮਾਂ ਬਾਪ ਆ ਕਿਹੜਾ ਵਿੱਚ ਵਿਚਾਰ ਮਾਂ ਬਾਪ ਤੋਂ ਬਾਅਦ ਜਿੱਦਣ ਆ ਗਈ ਪਤਨੀ ਉਦਣੇ ਮਾਤਾ ਦੀ ਛੁੱਟੀ ਆਖੋ ਸਤਨਾਮ ਫਿਰ ਉਹ ਨਹੀਂ ਪੁੱਛਦਾ ਹੁਣ ਕਹਿੰਦਾ ਮੇਰੀ ਘਰ ਵਾਲੀ ਕਹਿੰਦੀ ਉੱਥੇ ਨਹੀਂ ਜਾਣਾ ਮੈਂ ਤੇਰੀ ਮੰਮੀ ਜਾ ਸਕਦਾ ਤੁਸੀਂ ਆਇਓ ਜਿਹੜਾ ਕਦੇ ਪਹਿਲਾਂ ਕਹਿੰਦਾ ਹੁੰਦਾ ਸੀ ਦੋਸਤਾਂ ਨੂੰ ਜੇ ਮੇਰੇ ਮਾਂ ਕਹਿਣਗੇ ਮੈਂ ਤਾਂ ਜਾਊਂਗਾ ਮੇਰੀ ਮਾਤਾ ਨੇ ਕਿਹਾ ਪੁੱਤ ਤੂੰ ਉੱਥੇ ਨਹੀਂ ਜਾਣਾ ਮੈਂ ਨਹੀਂ ਜਾਂਦਾ ਹੁਣ ਕਹਿੰਦਾ ਘਰ ਵਾਲੀ ਅੱਖਾਂ ਦੀਆਂ ਕੱਢਦੀ ਮੈਂ ਨਹੀਂ ਜਾਂਦਾ ਅੱਗੇ ਅੱਗੇ ਹੋ ਗਿਆ ਨਾ ਫਿਰ ਧੀਆਂ ਪੁੱਤਾਂ ਤੋਂ ਪੁੱਛ ਪੁੱਛ ਜਾਣ ਲੱਗ ਗਿਆ ਮਾਇਆ ਦਾ ਪ੍ਰਭਾਵ ਇਹ ਕਲਯੁੱਗ ਦੀ ਉਲਟੀ ਖੇਡ ਹੈ ਅੱਗੇ ਬੱਚੇ ਪੁੱਛਦੇ ਸੀ ਮਾਂ ਬਾਪ ਨੂੰ ਜਾਈਏ ਨਾ ਜਾਈਏ ਹੁਣ ਕਲਯੁੱਗ ਦਾ ਵਰਤਾਰਾ ਕੀ ਹੈ ਕ੍ਰਿਸ਼ਨ ਜੀ ਦੱਸਦੇ ਆ ਕਹਿੰਦੇ ਕਲਯੁੱਗ ਦੇ ਵਿੱਚ ਕਲਯੁਗੀ ਲੋਕ ਬੱਚਿਆਂ ਤੋਂ ਮਿੰਨਤਾਂ ਕਰਿਆ ਕਰਨਗੇ ਮੈਂ ਮੱਥਾ ਟੇਕਿਆ ਮੈਂ ਸਤਸੰਗ ਕਰ ਸਕਦਾ ਨਾਮ ਜਪ ਸਕਦਾ ਬੇਟੇ ਪਾਠ ਕਰ ਸਕਦਾ ਜੇ ਟੀਵੀ ਦੀ ਆਵਾਜ਼ ਘੱਟ ਕਰ ਲਓ ਤੁਸੀਂ ਸੱਚੀ ਜਪਾਂਦਾ ਇਹੀ ਚੱਲਦਾ ਨਾ ਮਤਲਬ ਕਹਿੰਦੇ ਆਹ ਸਮੇਂ ਦੇ ਵਿੱਚ ਜਿਹੜੇ ਮਾਇਆ ਵਿੱਚ ਭਿੱਜੇ ਉਹ ਇੰਨੇ ਡੁੱਬ ਗਏ ਸਿਮਰਨ ਹਰੀ ਪਰਮਾਤਮਾ ਉਹਨਾਂ ਨੂੰ ਚੇਤੇ ਆਉਂਦਾ ਨਹੀਂ ਇਸ ਬਿਦ ਬਿਟੇ ਆਰਬਲ ਸਾਰੀ ਅੰਤ ਸਮੇਂ ਗਮਨਿਓਂ ਕਰ ਚਰੀ ਸਤਿਗੁਰ ਕਹਿੰਦੇ ਮੁੱਲਾਂ ਦੀ ਇਸ ਬਿਦ ਬਿਧੀ ਆਰਬਲ ਸਾਰੀ ਕਹਿੰਦੇ ਏਦਾਂ ਸਾਰੀ ਉਮਰ ਬੰਦੇ ਦੀ ਬਤੀਤ ਹੋ ਗਈ ਹੁਣ ਸਮਾਂ ਆ ਗਿਆ ਅੰਤ ਦਾ ਦੁਨੀਆਂ ਦੇ ਸ਼ੁਭ ਕਰਮ ਤੀਰਥਾਂ ਤੇ ਜਾਣ ਤੋਂ ਪਹਿਲਾਂ ਜਿਹਨਾਂ ਧੀਆਂ ਪੁੱਤਾਂ ਨੂੰ ਪੁੱਛਦਾ ਸੀ ਜਾ ਸਕਦਾ ਕਿ ਨਹੀਂ ਕਹਿੰਦੇ ਮੌਤ ਵੇਲੇ ਨਹੀਂ ਪੁੱਛਦਾ ਵੀ ਜਾਵਾਂ ਜਾਂ ਨਾ ਕਦੇ ਨਹੀਂ ਪੁੱਛਦਾ ਤੇ ਜੇ ਕੋਈ ਬਿਮਾਰ ਹੋ ਜਾਏ ਉਦੋਂ ਫਿਰ ਪਰਿਵਾਰ ਵਾਲੇ ਵੀ ਕਹਿੰਦੇ ਰੱਬਾ ਜੀ ਹੁਣ ਇਹਦਾ ਖਹਿੜਾ ਹੀ ਛੁੱਟ ਜੇ ਵਿਚਾਰਾ ਨਾ ਜਿਉਂਦਿਆਂ 'ਚ ਨਾ ਮਰਿਆ ਵੇਖੀ ਨਾ ਕੀ ਅਰਦਾਸ ਕਰੋਗੇ ਬੜੇ ਵੇਖੇ ਆ ਬਾਬਾ ਜੀ ਅਰਦਾਸ ਕਰੋ ਜੀ ਜੂੜ ਛੁੱਟ ਜੇ
जद कमा के बंदा सी चंगा भला तुरिया फिरदा सी उहनूं की कहिंदे सी कहिंदे वाहिगुरू चढ़दी कला करिओ साडे परिवार दे मुखी दी हुण किधर हो गए बंदे दी कोई वैल्यू नहीं है गुरबाणी ने बार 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 समझाया वो अलग गल आ भी सानूं पत्थरां नूं कदे समझ ही नहीं आई गुरु साहब कहिंदे जदों अंत दा समां आ गया किहने खड़ना कोले भैण भरा जाणगे धी पुत जाणगे ਉਹ ਜਿਹਨਾਂ ਨੂੰ ਜਾਣ ਦੀਆਂ ਗੱਲਾਂ ਕਰਦਾ ਨਾ ਜਿੱਦਣ ਬੁੱਢਾ ਹੋ ਗਿਆ ਬੁਢਾਪੇ ਵਿੱਚ ਆ ਗਿਆ ਉਹ ਡਰਦਾ ਪਾਣੀ ਵੀ ਨਹੀਂ ਮੰਗੇਗਾ ਜੇ ਪਾਣੀ ਮੰਗਿਆ ਤੇ 100 ਗੱਲਾਂ ਸੁਣਾਉਣਗੇ ਛੱਡ ਮਨਾ ਪਿਆਸਾ ਹੀ ਸਮਝਾ ਜੇ ਰਾਤ ਨੂੰ ਖੰਘੇਗਾ ਵੀ ਨਾ ਉਹ ਤਾਂ ਪਤਾ ਕੀ ਕਹਿਣਗੇ ਉਹ ਬਾਪੂ ਹੌਲੀ ਖੰਘਿਆ ਕਰ ਕਿਉਂ ਯਾਰ ਸੌਣ ਨਹੀਂ ਦਿੰਦਾ ਹੁੰਦਾ ਨਾ ਬੇਸ਼ੱਕ ਬੈਡਰੂਮ ਅਲੱਗ ਅਲੱਗ ਨੇ ਮਾੜਾ ਜਿਹਾ ਖੜ ਕਰਕੇ ਤੇ ਬਜ਼ੁਰਗ ਬਾਥਰੂਮ 'ਚ ਡਿੱਗ ਜੇ ਇੱਧਰ ਉੱਧਰ ਕਹਿੰਦੇ ਯਾਰ ਬੁੜਾ ਨਹੀਂ ਸੌਣ ਦਿੰਦਾ ਦੁਖੀ ਕੀਤਾ ਕਰ ਚੁੱਕਾ ਹੈ ਇਹ ਰਿਸਪੈਕਟ ਹੈ ਬੰਦੇ ਇਹ ਇੱਜ਼ਤ ਹੈ ਪਰ ਹਾਂ ਜਿਹਨਾਂ ਨਾਮ ਜਪਿਆ ਹੁੰਦਾ ਉਹ ਮਾਇਆ 'ਚ ਨਹੀਂ ਨਾ ਪਏ ਹੁੰਦੇ ਸੱਚੀ ਉਹਨਾਂ ਦੀ ਔਲਾਦਾਂ ਉਹਨਾਂ ਦੇ ਬੱਚੇ ਜਾ ਕੇ ਵੇਖੋ ਮਾਂ ਬਾਪ ਨੂੰ ਮੱਥੇ ਟੇਕਦੇ ਫਿਰਦੇ ਕਹਿੰਦੇ ਭਗਤੀ ਵਾਲਿਆਂ ਨੇ ਸਾਨੂੰ ਗੁਰੂ ਘਰ ਨਾਲ ਜੋੜਤਾ ਸਾਡੇ ਦਾਦਾ ਵੀ ਚੰਗੇ ਸੀ ਨਾਮ ਜਪਣ ਵਾਲੇ ਮੇਰੀ ਮਾਂ ਚੰਗੀ ਸੀ ਜਿਹਨੇ ਮੈਨੂੰ ਅੰਮ੍ਰਿਤ ਪਾਨ ਕਰਾਇਆ ਮੇਰਾ ਪਿਓ ਚੰਗਾ ਸੀ ਜਿਹਨੇ ਮੈਨੂੰ ਸਤਸੰਗ ਵਿੱਚ ਜੋੜਤਾ ਤੇ ਜਿਉਂਦੇ ਜੀ ਵੀ ਬੱਚੇ ਕੋਲ ਬੈਠੇ ਹੁੰਦੇ ਆ ਰੋਟੀਆਂ ਖਵਾਉਂਦੇ ਹੱਥਾਂ ਨਾਲ ਇਹ ਕੀ ਹੈ ਕਹਿੰਦੇ ਇਹ ਪੂੰਜੀ ਹੈ ਜੀਵਨ ਦੀ ਜੀਵਨ ਦੀ ਪੂੰਜੀ ਅਸੀਂ ਮਾਇਆ ਨੂੰ ਬਣਾਈ ਫਿਰਦੇ ਹਾਂ ਉਹ ਮਾਇਆ ਨੂੰ ਕੀ ਦੀ ਹੈ ਮਾਇਆ ਅੱਜ ਪਿਓ ਕਰੋੜਪਤੀ ਹੈ ਕੱਲ੍ਹ ਨੂੰ ਪੁੱਤ ਅਰਬਾਂਪਤੀ ਹੋ ਗਿਆ ਨਾ ਉਹਨੇ ਪਤਾ ਕੀ ਕਹਿਣਾ ਬਾਹਰ ਜਾ ਕੇ ਪਿਓ ਤੁਹਾਨੂੰ ਕੀ ਦਿੰਦਾ ਮੇਰੇ ਕੋਲ ਇੰਨੀ ਪ੍ਰੋਪਰਟੀ ਇੰਨੀ ਜ਼ਮੀਨ ਉਹ ਕਹਿੰਦਾ ਅਸੀਂ ਕੀ ਕਰਨੀ ਹੈ ਸਾਡੇ ਕੋਲ ਆਪਣੀ ਬੜੀ ਤੂੰ ਸੁਭਾਅ ਵਾਲਾ ਆਪਣੀ ਲੈਣ ਦੇਣ ਕੋਈ ਨਹੀਂ ਹੈ ਕੀ ਕਰੇਗਾ ਮਾਇਆ ਇੱਕ ਦਿਨ ਮਾਇਆ ਦੇ ਮੋਹ ਨੇ ਤੈਨੂੰ ਕੱਲਿਆਂ ਕਰ ਦੇਣਾ ਗੁਰੂ ਸਾਹਿਬ ਦੇ ਬਚਨ ਆਖਣ ਲੱਗੇ ਕਹਿੰਦੇ ਜਦ ਮੌਤ ਆ ਗਈ ਨਾ ਫਿਰ ਕਿਸੇ ਨੇ ਨਹੀਂ ਬਚਾਉਣਾ ਮਲਕਲ ਮੌਤ ਜਾ ਆਵਸੀ ਸਭ ਦਰਵਾਜੇ ਭੰਨ ਅੱਗੇ ਮਰਦ ਵੀ ਕਹਿੰਦੇ ਤਿੰਨਾਂ ਪਿਆਰੇ ਭਾਈਆਂ ਅੱਗੇ ਦਿੱਤਾ ਭੰਨ ਵੇਖੋ ਬੰਦਾ ਚੱਲਿਆ ਚਹੁ ਜਣਿਆਂ ਦੇ ਕੰਨ ਫਰੀਦਾ ਅਮਲ ਜੇ ਕੀਤੇ ਦੁਨੀਆਂ ਵਿੱਚ ਦਰ ਗਏ ਆਵੇ ਕੰਮ ਸਤਿਗੁਰ ਕਹਿੰਦੇ ਤੈਨੂੰ ਤੇਰੇ ਆਪਣੇ ਮੋਢਿਆਂ ਤੇ ਚੱਕੀ ਜਾਣਗੇ ਰਾਮ ਰਾਮ ਸਤ ਕਰਦੇ ਹੋਏ ਉਹ ਰਾਮ ਰਾਮ ਸਤ ਦਾ ਮਤਲਬ ਕੀ ਸੀ ਵੀ ਰੱਬ ਸੱਚਾ ਹੈ ਮੋਢਿਆਂ ਤੇ ਪਿਆ ਇਹ ਝੂਠ ਦਾ ਪਲੰਦਾ ਸੀ ਮੈਂ ਕਰਦਾ ਮਰ ਗਿਆ ਮਿੱਟੀ ਬਣ ਗਿਆ ਆਖੋ ਸਤਨਾਮ ਕੰਨਾਂ ਕੋਲ ਬੋਲਦੇ ਅਗਲੇ ਰਾਮ ਰਾਮ ਸਤ ਕਹਿੰਦੇ ਤੈਨੂੰ ਪਹਿਲਾਂ ਵੀ ਸਮਝ ਲਾਈ ਤੇ ਹੁਣ ਵੀ ਲਾ ਮਰਦ ਕਹਿੰਦੇ ਮੌਤ ਸੱਚ ਹੈ ਇਹ ਤੋਂ ਡਰਨਾ ਨਹੀਂ ਹੈ ਡਰਨਾ ਨਹੀਂ ਇਹੀ ਤੇ ਮੁੱਲਾ ਲਿਖਿਆ ਸੀ ਕਹਿੰਦਾ ਮਰਦ ਜੇ ਤੁਸੀਂ ਹੁਣੇ ਮੌਤ ਤੋਂ ਡਰ ਗਏ ਇਹ ਕੀ ਮਤਲਬ ਹੈ ਆਪਾਂ ਬੜੀ ਵਾਰ ਸੋਚਦੇ ਹਾਂ ਵੀ ਮੌਤ ਆ ਗਈ ਜੀ ਮਰ ਜਾਣਾ ਜੀ ਨਾਮ ਦੇ ਧੁਨਾ ਦਾ ਬਾਣੀ ਨੇ ਕਦੇ ਨਹੀਂ ਕਿਹਾ ਵੀ ਮੌਤ ਤੋਂ ਡਰ ਸਤਿਗੁਰ ਕਹਿੰਦੇ ਭਾਈ ਮੌਤ ਚੇਤੇ ਰੱਖ ਜਦ ਚੇਤੇ ਰੱਖੇਗਾ ਸਾਨੂੰ ਪਤਾ ਹੈ ਵੀ ਮੈਂ ਹੁਣ ਫੌਰਨ ਆਇਆ 3 ਮਹੀਨੇ ਲਈ ਆਇਆ 6 ਮਹੀਨੇ ਲਈ ਆਇਆ ਮੈਨੂੰ ਪਤਾ ਮੇਰੀ ਵਾਪਸੀ ਕਦੋਂ ਮੇਰੀ ਫਲਾਈਟ ਕਦੋਂ ਚੇਤੇ ਰੱਖਣੀ ਪੈਣੀ ਹੈ ਫਲਾਈਟ ਖਰੀਦੀ ਤਾਂ ਨਹੀਂ ਆਪਾਂ ਨੇ ਬਸ ਇੱਦਾਂ ਹੀ ਹੈ ਜਿਵੇਂ ਫਲਾਈਟ ਚੇਤੇ ਰੱਖੀ ਹੈ ਜੇ ਟਾਈਮ ਨਾਲ ਮੁੜ ਕੇ ਆ ਜਾਂਗੇ ਬੰਦੇ ਦਾ ਰਿਕਾਰਡ ਚੰਗਾ ਜਿਹੜਾ 5-7 ਦਿਨ ਵੱਧ 10 ਮਹੀਨੇ ਵੱਧ 2 ਮਹੀਨੇ ਵੱਧ ਲਾਇਆ ਹੋਵੇ ਫਿਰ ਵੀਜ਼ਾ ਲੈਣ ਵਿੱਚ ਵੀ ਪ੍ਰੋਬਲਮ ਆਉਂਦੀ ਹੈ ਹੁਣ ਜਿਹੜਾ ਮਨੁੱਖ ਮੌਤ ਨੂੰ ਚੇਤੇ ਰੱਖਦਾ ਉਹਨੂੰ ਪਤਾ ਹੈ ਵੀ ਇਹ ਦੇਸ਼ ਇਹ ਦੁਨੀਆ ਸਾਡੀ ਨਹੀਂ ਆਖੋ ਸਤਨਾਮ ਇਹ ਪੁਰਾਣੀ ਉਦਾਹਰਣ ਕਿਉਂ ਦਿੱਤੀ ਹੈ ਵੀਜ਼ੇ ਵਾਲੀ ਹੁਣ ਜਿਹੜਾ ਬੰਦਾ ਆਮ ਘੁੰਮਣ ਗਿਆ ਟੂਰਿਸਟ ਗਿਆ ਉਹਨੂੰ ਇੰਨਾ ਤੇ ਯਾਦ ਹੈ ਕਿ ਮੈਂ ਇੰਡੀਅਨ ਹਾਂ ਮੇਰਾ ਪਾਸਪੋਰਟ ਭਾਰਤੀ ਹੈ ਇਹਨੂੰ ਨਾਲ ਰੱਖਣਾ ਪੈਣਾ ਮੈਂ ਇੱਥੇ ਸਦਾ ਨਹੀਂ ਰਹਿ ਸਕਦਾ ਜਿੱਦਣ ਮੈਨੂੰ ਕਿਹਾ ਮੈਂ ਉਸੇ ਦਿਨ ਵਾਪਸ ਜਾਣਾ ਆਉਣਾ ਪਏਗਾ ਤੇ ਹੁਣ ਜੇ ਬੰਦਾ ਉੱਥੇ ਬੈਠਾ ਪਛਤਾਈ ਜਾ ਹਾਏ ਮੈਂ ਵਾਪਸ ਜਾਣਾ ਹੈ ਮੈਂ ਕੀ ਕਰਾਂ ਆਉਣਾ ਤੇ ਪੈਣਾ ਭਾਈ ਇਹ ਤੇ ਸੱਚ ਹੈ ਵੀ ਤੈਨੂੰ ਮੁੜਨਾ ਪੈਣਾ ਜਦ ਤੱਕ ਤੂੰ PR ਨਹੀਂ ਕੀਤਾ ਪੱਕਾ ਨਹੀਂ ਹੁੰਦਾ ਸਿਟੀਜ਼ਨ ਨਹੀਂ ਬਣਦਾ ਜਾਂ ਕੁਛ ਹੋਰ ਨਹੀਂ ਹੈ ਇਸੇ ਤਰ੍ਹਾਂ ਜੀਵਨ ਦੇ ਵਿੱਚ ਮੌਤ ਸੱਚ ਹੈ ਜਿੱਦਣ ਮੌਤ ਤੇ ਜਿੱਤ ਪਾ ਲਈ ਮੰਨ ਲਓ PR ਹੋ ਗਈ ਸਿਟੀਜ਼ਨ ਹੋ ਗਿਆ ਫਿਰ ਤੇਰੇ ਤੇ ਕੋਈ ਬੰਦਿਸ਼ ਹੈ ਵੀ ਕਿਉਂ ਇੰਡੀਆ ਇੰਨੀ ਵਾਰ ਆਉਣਾ ਨਹੀਂ ਆਉਣਾ ਮਰਜ਼ੀ ਆ ਤੇਰੀ ਆਉਣਾ ਜੀ ਕਰੇਗਾ ਆ ਜਾਏਗਾ ਜੀ ਕਰੇਗਾ ਨਹੀਂ ਆਏਗਾ ਜਦ ਮੌਤ ਤੇ ਜਿੱਤ ਪਾ ਲਏਗਾ ਨਾ ਫਿਰ ਤੈਨੂੰ ਇਹ ਮੌਤ ਪਲ ਪਲ ਡਰਾਉਣੋਂ ਹਟ ਜਾਏਗੀ ਆਖੋ ਸਤਨਾਮ ਗੁਰੂ ਨੇ ਤੇ ਇਹ ਸਮਝਾਇਆ ਅਸੀਂ ਡਰਾਤੇ ਲੋਕ ਓਏ ਤੂੰ ਮਰ ਜਾਣਾ ਤੂੰ ਮਰ ਜਾਣਾ ਸੁਣਾਉਣ ਵਾਲੇ ਵੀ ਮਰਨਾ ਸੁਣਨ ਵਾਲੇ ਵੀ ਮਰਨਾ ਮਰਨਾ ਤੇ ਸਾਰਿਆਂ ਨੇ ਹੈ ਡਰਨਾ ਕਿਉਂ ਜਦ ਜਨਮ ਦਾ ਡਰ ਨਹੀਂ ਕਿਸੇ ਨੂੰ ਤੇ ਮਰਨਾ ਕਿਉਂ ਹੈ ਮਰ ਕੇ ਡਰਨਾ ਨਹੀਂ ਮੌਤ ਤੋਂ ਮੌਤ ਤੇ ਤੇਰੀ ਮਿੱਤਰ ਹੈ ਰੂਹ ਤੇ ਸਰੀਰ ਨੂੰ ਵਿਛੋੜਨ ਵਾਲੀ ਮੌਤ ਤੋਂ ਵੱਧ ਕੀ ਹੋਰ ਕੀ ਹੈ ਕੁਛ ਵੀ ਨਹੀਂ ਹੈ ਉਹ ਇੱਕ ਸੱਚ ਹੈ
मनुख सारी जिंदगी जिंदा एक सच हजम नहीं कर पाता भी मैं मरना है। जिंदगी 70-80 साल लंघ जाते इस डर के मर जाने पर मज कहते मुला जी मौत का पै कि अंदरों जाएगा जेडे बंदगी करते मनमुख बंदा तो हर पल मरता है हरेक तो डरी जाता है। एक तो होंगे ना शरीरक मौत मरना दुनिया पल पल पिस पिस मरती है पल पल मरती दुनिया जिन्हें मरती वेख लो सवेर तो लैके शाम तक बंदा किन्नी बार मरता है कितने मित्रां दोस्तों के हथों मरी जाता कितने परिवार के रिश्तियों तो मरी जाता है कदे अपने आप तो दुखी होकर मरी जाता तिल तिल होकर यह भी तो मौत है। पातशाह कहते मौत सच है वो सामने है यदा मतलब ये नहीं मैं हम बचपन में भगती दल करा गुरु नानक साहब आज भी मुला जी भी मेरी मौत टल जूगी क्योंकि मुला कहता खाओ पीओ ऐश करो तुम मौजा माणो मौजा तो माने बी जिन्हें सदा रहना है मौजा कह मौज कहते जिथे मन प्रसन्न चित है मन दुखी है ना पार्टियां दे विच भी मन नहीं लगता खुशियां दे विच भी बंदे कोई खुश कर नहीं सकता पांते मन समझो असरिते जन्म अकारथ बिन हर प्रीति गुरु साहब कहते मुला जी ये समझण वाली गल है जन्म अकारथ जा रहे हैं निष्फल जा रहे दुनिया की कोई चीज व्यर्थ जा वेस्ट जाए ना अपन दुख लगता है घरे लिया हो पेट एक अद्धी बाल्टी खुली है कम नहीं आती कि दुखी होता बंदा कि मैं की कर यार इन्ने पैसे लगाते मिस्त्री ने दसिया नहीं भी इन्ना बढ़ गया कोई होर काम है होंगे ना दुखी पर जितने ये सवासा की गल चले ये जीवन की गल चले ना उत्थे कोई दुखी नहीं कहिंदा कोई नहीं जी 8 घंटे वध सोणू मेरा वी कर लूगा मैं पाठ नहीं करता मैं नाम नहीं जपता मेरा कोई बाबा की करू किसी बाबे ने तेरा की करना है लेना तो इतों किसी ने की है जब तू गुरु घर जाके सत्संग जाके कि रब से आसान कर दिना है तू आ जा ना आ परमेश्वर को फर्क नहीं जो तू सत्संग आएगा गुरु घर आएगा चंगी थान से जाएगा अपने लिए जाएगा किसी लिए नहीं आखो सतनाम हूँ मैं गुरु घर आवा तो मैं आखा भी मैं तो बहुत बड़ा आसान करता लोगों से मैं गुरुद्वार नहीं मैं अपने लिए जा रहा मैं आप सवार चले हाँ बाणी उही समझाऊंगी कहते आप सवारी मैं मिला कहते जे तू रब नू मिलना पहला आपा सवार वो सवरेगा कितने सतसंग जाके जे संगत नहीं करेगा तो तेरा जन्म निष्फल है वेस्ट है ये जिन्हें एक बार मनुखा जन्म प्राप्त होया उन्हें कदर नहीं जानी मुड़ कदे ये जन्म प्राप्त नहीं होगा 84 के रोणिया के 84 लाख जून है पर यह कितने कन्फर्म नहीं भी 1 जून में बंदे कितनी बार पैना पैना आप 84 लाख गए कि सार था ना कि 84 लाख है 1 जून में कितनी बार पैना पैना है हम मछियां लखां किस्म दियां ने सप लखां किस्म दे ने की पता कितनी बार सप बनना केड़ा केड़ा बनना केड़े महाद्वीप ते बनना केड़ी धरती ते बनना कितनी देर ले बनना ये तो नहीं जानता ये तो ही जानता जो तेरे कर्म जानते हैं महाराज कहते 84 लाख जूना के बंधन के तेनू भटकना पैना है गयो हार अस ढल्यो पास जावेस के और हित पदार्थ अमोले स्वास सतगुर कहते इस मनुख ने फिर पछताना है भाई जो तो मनुखा जन्म की बारी ते बाजी हार गया ना फिर रोएगा दुनियावी कामों च कोई बंदा हार जे पेपरां च फेल हो जाए कि दुख होता है कहते जब जिंदगी के पेपरां च फेल होना ना जब इन्हें मनुखा जन्म की बाजी हारनी है साकत बाजी हारी जियो सतगुर कहते केवल साकत लोग मनमुख लोग इस जिंदगी की बाजी नूं हार जांदे ने उह जित्तिया ही कुछ नहीं जितना की सी जितना ते मन सी जितते लोकां नूं करदे आ सी फलाना भी मैनूं चंगा कह दे उह भी मेरे बारे पॉजिटिव सोचे इहदे सोचना ही छड्ड अपने आप को जित अपने आप को सवार किते ना किते बह के ये सोच जे मैनू लोकी माड़ा कहिंदे ने क्योंकि मेरी नज़र ते कहिंदी मैं चंगा बहुत हाँ जे मैनू लोक माड़ा कहिंदे आ ना सच्ची उहनां नू कुछ ते माड़ा दिसदा होणा आखो सतनाम कुछ ते माड़ा लगदा हुण मेरी जिंदगी विच मैं अपनी गल करां लखां गलतियां ने हो सकदा तुहानू मैं चंगा लगदा होवां किसे लई चंगा पर मैनू ते पता ना जे मैं स्वै चिंतन करा कि मैं कितना कमाना
ਤੇ ਮੈਂ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਕਹਾਂ ਮੈਂ ਤੇ ਬਹੁਤ ਚੰਗਾ ਲੇਖਾ ਲਿਖ ਕੇ ਦਊਂਗਾ। ਕਿਹੜੀ ਦਰਗਾਹ ਬਖਸ਼ਿਆ? ਮਾੜੇ ਆ ਤੇ ਮਾੜੇ ਆ, ਕਿਸੇ ਨੂੰ ਅਸੀਂ ਬੁਰੇ ਲੱਗਦੇ ਹਾਂ, ਹੋ ਸਕਦਾ ਸਾਡੇ ਵਿੱਚ ਉੱਥੇ ਗਲਤੀਆਂ ਹੋਣ, ਅਸੀਂ 99% ਗਲਤ ਹੋਈਏ 100% ਹੋਈਏ, ਪਰ ਮੇਰਾ ਮੰਨਣਾ ਤੇ ਮੇਰੀ ਮੈਂ ਕਹਿੰਦੀ ਮੈਂ ਸਹੀ ਹਾਂ, ਗਲਤ ਸਿਰਫ ਤੂੰ ਹੈ। ਸਤਿਗੁਰ ਕਹਿੰਦੇ ਮਨਮੁੱਖ ਬੰਦੇ ਨੂੰ ਛੇੜ ਕੇ ਵੇਖੋ, ਉਹ ਕਹਿੰਦਾ ਜੀਵਨ ਖਾਣ ਪੀਣ ਹੱਸਣ ਵਾਸਤੇ ਮਿਲਿਆ ਤੇ ਅਸੀਂ ਮੌਜਾਂ ਕਰਦੇ, ਅਸੀਂ ਕੀ ਲੈਣਾ ਹੈ। ਧਾਰਮਿਕ ਬੰਦੇ ਨੂੰ ਪੁੱਛ ਕੇ ਵੇਖੋ, ਕਹਿੰਦਾ ਜਿੰਨੇ ਪਾਪ ਮੈਥੋਂ ਹੋ ਗਏ ਰੱਬਾ ਬਖਸ਼ ਨਹੀਂ। ਮਾੜਾ ਬੰਦਾ ਕਹਿੰਦਾ ਪਾਪ ਕਰਕੇ ਮੈਂ ਪਾਪ ਕੀਤਾ ਨਹੀਂ, ਕਿਸੇ ਸ਼ਰਾਬੀ ਕਬਾਬੀ ਨੂੰ ਛੇੜ ਦੋ, ਬੁਰੇ ਬੰਦੇ ਨੂੰ ਛੇੜੋ, ਉਹ ਕਹਿੰਦਾ ਮੈਂ ਤੇ ਰੱਬ ਹਾਂ, ਮੇਰੇ ਵਰਗਾ ਕੌਣ ਹੋ ਸਕਦਾ, ਮੈਂ ਤੇ ਚੰਗੇ ਕੰਮ ਕਰਦਾ। ਉਹ ਮਾੜ ਚ ਕੀ ਫਿਰਦਾ? ਤੇ ਧਰਮੀ ਬੰਦੇ ਕੋਲ ਆ ਜਾਓ, ਜਿੰਨਾ ਉਹ ਫਲਾਂ ਨਾਲ ਭਰਿਆ ਹੋਊਗਾ, ਨਿਮਰਤਾ ਦੇ ਗੁਣਾਂ ਨਾਲ ਭਰਿਆ ਹੋਊਗਾ, ਕਿਸੇ ਬੰਦਗੀ ਵਾਲੇ ਨੂੰ ਜਾ ਕੇ ਪੁੱਛ ਬਾਬਾ ਜੀ ਬੜੀ ਤੁਹਾਡੇ ਤੇ ਕਿਰਪਾ, ਕਹਿੰਦੇ ਭਾਈ ਕਾਹਦੀ ਕਿਰਪਾ, ਨਾਮ ਵੀ ਜਪਿਆ ਜਾਂਦਾ, ਉੱਠੇ ਹੀ ਨਹੀਂ ਜਾਂਦਾ ਸਵੇਰੇ। ਕੋਈ ਪੁੱਛੇ ਬਾਬਾ ਜੀ ਕਿੰਨਾ ਕੁ ਨਿਤਨੇਮ ਕਰ ਲੈਂਦੇ, ਕਹਿੰਦੇ ਭਾਈ ਕਿੱਥੇ ਹੁੰਦਾ ਹੈ। ਤੇ ਕੋਈ ਮੇਰੇ ਵਰਗੇ ਅਹੰਕਾਰੀ ਜੀ ਨੂੰ ਪੁੱਛੇ ਬਾਬੇ ਕਿੰਨੇ ਪਾਠ ਕਰਦਾ, ਪਤਾ ਨਹੀਂ 5 ਤੇ ਜੀ ਮੈਂ ਸਵੇਰੇ ਕਰ ਲੈਂਦਾ, ਫਿਰ ਜਦੋਂ ਮੈਂ ਚਾਹ ਚੂ ਪੀਣੀ ਹੁੰਦੀ ਮੈਂ ਫਿਰ 5 ਚੌਪੀ ਸਾਧੇ ਹੋਊਗਾ, ਰਹਿ ਰਸ ਕੀਰਤਨ 16 ਬਾਕੀ ਮੈਨੂੰ ਬਹੁਤ ਕੁਛ ਯਾਦ ਹੈ, ਇਹ ਤਾਂ ਅਹੰਕਾਰ ਹੈ। ਜਿਨ੍ਹਾਂ ਤੇ ਕਿਰਪਾ, ਜਿਵੇਂ ਰੁੱਖ ਦਾ ਫਲ ਜ਼ਿਆਦੇ ਲੱਗ ਜਾਵੇ ਤੇ ਰੁੱਖ ਝੁਕ ਜਾਂਦਾ ਹੈ ਨਾ, ਜਿਹਦੇ ਜੀਵਨ ਵਿੱਚ ਧਰਮ ਆ ਜੇ ਉਹ ਕਦੇ ਵੀ ਸ਼ੁਭ ਹੋ ਕੇ ਵੀ ਨਹੀਂ ਕਹਿੰਦਾ ਮੈਂ ਸ਼ੁਭ ਹਾਂ, ਵੱਡਾ ਹੋ ਕੇ ਵੀ ਕਹਿੰਦਾ ਨਹੀਂ ਮੈਂ ਵੱਡਾ, ਚੰਗਾ ਹੋ ਕੇ ਵੀ ਕਹਿੰਦਾ ਨਹੀਂ ਮੈਂ ਚੰਗਾ। ਪਰ ਮਰਦ ਕਹਿੰਦੇ ਜਿਹੜੇ ਬਾਜੀ ਹਾਰ ਜਾਂਦੇ ਉਹ ਦੁਨੀਆਂ ਨੂੰ ਸਮਝਾਉਂਦੇ ਫਿਰਦੇ, ਕਹਿੰਦੇ ਜ਼ਿੰਦਗੀ ਬਣਜੋਗੀ ਸਿੱਖੋ। ਗਰੀਬ ਰਵਾਸ ਕਹਿੰਦੇ ਜਿਹਨਾਂ ਨੇ ਇਸ ਜ਼ਿੰਦਗੀ ਨੂੰ ਜੀਆ ਹੈ, ਜਿਹਨਾਂ ਕਿਸ ਮਨ ਨੂੰ ਜਿੱਤਿਆ ਹੈ, ਉਹਨਾਂ ਦੀਆਂ ਗੱਲਾਂ ਹੋਰ ਹਨ। ਜਬ ਇਸ ਕੇ ਉਹ ਸਮਸੋ ਆਵੇ ਤਬ ਮਨ ਵਿਸ਼ਨ ਤੇ ਉਲਟਾਵੇ। ਮੁੱਲਾ ਜੀ ਕਹਿੰਦੇ ਮਹਾਰਾਜ ਫਿਰ ਕਿਰਪਾ ਕਿਵੇਂ ਹੋ ਸਕਦੀ? ਸਤਿਗੁਰ ਕਹਿੰਦੇ ਜਦ ਇਹ ਮਨ ਪਲਟੀ ਮਾਰੇ, ਮੱਛੀ ਪਲਟਦੀ ਵੇਖੀ ਕਿਸੇ ਨੂੰ? ਕਦੇ ਵੇਖਿਓ, ਜ਼ਰੂਰ ਵੇਖਿਓ, ਜਦ ਮੱਛੀ ਪਲਟਦੀ ਹੈ ਭੁਲੇਖੇ ਹੋਊਗੀ, ਇੱਧਰੋਂ ਕਿਸੇ ਹੋਰ ਰੰਗ ਦੀ ਦਿਸਦੀ, ਜਦੋਂ ਉੱਧਰੋਂ ਪਲਟੂਗੀ ਨਾ ਸਪਾਰਕਲ ਲੱਗੂਗੀ, ਹੋਰ ਤਰ੍ਹਾਂ ਲੱਗੂਗੀ। ਕਹਿੰਦੇ ਜਦੋਂ ਇਹ ਮਨ ਪਲਟੇਗਾ, ਹੁਣ ਮਨ ਕਹਿੰਦਾ ਲੋਕ ਮਾੜੇ ਮੈਂ ਚੰਗਾ, ਇਹੀ ਕਹਿੰਦਾ ਨਾ। ਅਸੀਂ ਲੋਕਾਂ ਨਾਲ ਲੜਦੇ ਫਿਰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੀ ਇੱਕੋ ਲੜਾਈ, ਮੈਨੂੰ ਫਲਾਣੇ ਨੇ ਕਿਉਂ ਮਾੜਾ ਕਹਿਤਾ, ਮੈਂ ਤੇ ਚੰਗਾ ਹੀ ਬਹੁਤ ਸੀ, ਇਹ ਮੈਨੂੰ ਸਮਝ ਨਹੀਂ ਸਕਿਆ, ਰੌਲਾ ਹੀ ਹੈ। ਜਿਨ੍ਹਾਂ ਨੇ ਆਪਣਾ ਆਪ ਸਮਝਿਆ ਉਹ ਕੀ ਕਹਿੰਦੇ ਆ? ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਉਹ ਕਹਿੰਦੇ ਸਾਰੀ ਦੁਨੀਆ ਤੋਂ ਬੁਰਾ ਮੈਂ ਆ, ਮੇਰੇ ਨਾਲੋਂ ਸਾਰਾ ਜ਼ਮਾਨਾ ਚੰਗਾ। ਸਤਨਾਮ। ਤੇ ਮਨਮੁਖ ਕੀ ਕਹਿੰਦਾ ਹੈ? ਉਹ ਕਹਿੰਦਾ ਦੁਨੀਆ ਸਾਰੀ ਮਾੜੀ, ਮੈਂ ਤੇ ਮੇਰਾ ਪਰਿਵਾਰ ਚੰਗਾ। ਹੁਣ ਦੱਸੋ ਜੀ, ਧਰਮੀ ਬੰਦੇ ਨੇ ਕਿਹਨੇ ਆਰਾ ਰੱਖਿਆ ਵੀ ਤੂੰ ਆਪਣੇ ਆਪ ਨੂੰ ਬੁਰਾ ਕਹਿ? ਭਗਤਾਂ ਤੋਂ ਵੱਡਾ ਹੈ ਕੋਈ? ਭਗਤ ਕਬੀਰ ਜੀ ਤੋਂ ਵੱਡਾ? ਉਹ ਕਹਿੰਦੇ ਮੈਂ ਬੁਰਾ ਹੈ, ਸਭ ਤੋਂ ਬੁਰੇ ਆ। ਭਗਤ ਫਰੀਦ ਨੂੰ ਪੁੱਛੋ, ਉਹ ਕਹਿੰਦੇ ਮੇਰੇ ਵਰਗਾ ਮਾੜਾ ਹੀ ਕੋਈ ਨਹੀਂ, ਦੁਨੀਆ ਪੂਜਾ ਕਰਦੀ ਹੈ, ਉਹ ਕਹਿੰਦੇ ਅਸੀਂ ਬੁਰੇ ਹਾਂ। ਗੁਰੂ ਰਾਮਦਾਸ ਪਾਤਸ਼ਾਹ ਨੂੰ ਪੁੱਛ ਲਓ, ਕਿੱਡੇ ਬੜੇ ਨਿਰੰਕਾਰ ਨੇ, ਕਹਿੰਦੇ ਬਾਦ ਤੁਹਾਡੇ ਬਾਰੇ ਸੁਣਿਆ ਤੁਸੀਂ ਬਹੁਤ ਚੰਗੇ, ਕਹਿੰਦੇ ਨਹੀਂ ਹਮ ਆਪ ਗੁਣ ਭਰੇ ਏਕ ਗੁਣ ਨਾਹੀ। ਗੁਰੂ ਰਾਮਦਾਸ ਜੀ ਦੀ ਰਸਨਾ ਏ, ਕਹਿੰਦੇ ਮੇਰੇ ਵਿੱਚ ਔਗਣ ਬੜੇ ਨੇ, ਗੁਣ ਇੱਕ ਨਹੀਂ। ਉਹ ਮੇਰੇ ਵਰਗੇ ਨੂੰ ਟੈਂਪਰੇਰੀ ਨੂੰ ਕੋਈ ਛੇੜ ਕੇ ਵੇਖੇ, ਮੈਂ ਕਹਿੰਦਾ ਮੇਰੇ 'ਚ ਗੁਣ ਹੀ ਬੜੇ ਨੇ ਤੇ ਔਗਣ ਤੇ ਹੈ ਹੀ ਸਾਡੇ 'ਚ ਕੋਈ, ਇਹ ਕੀ ਹੈ? ਇਹ ਮਨਮੁਖਤਾ ਹੈ। ਬੰਦਾ ਆਪਣਾ ਭਰਮ ਪਾਲੀ ਫਿਰਦਾ ਵੀ ਮੇਰੇ ਵਰਗਾ ਚੰਗਾ ਕੋਈ ਨਹੀਂ, ਜਿੱਦਣ ਸਤਿਗੁਰ ਦੀ ਰਹਿਮਤ ਹੋ ਗਈ ਨਾ, ਮਨ ਮੱਛੀ ਵਾਂਗ ਪਲਟਿਆ, ਕੋਈ ਉਦੋਂ ਪਤਾ ਲੱਗਦਾ ਹੈ ਵੀ ਇਸ ਮਨ ਦੇ ਔਗਣ ਕਿੰਨੇ ਨੇ, ਕਿੰਨੇ ਔਗਣ ਨੇ। ਸਾਨੂੰ ਆਪਣੀ ਤਾਰੀਫ ਚੰਗੀ ਲੱਗਦੀ ਹੈ, ਸਾਨੂੰ ਚੰਗੇ ਵੀ ਲੋਕ ਉਹੀ ਲੱਗਦੇ ਜਿਹੜੇ ਸਾਨੂੰ ਪੰਪ ਮਾਰਦੇ ਰਹਿਣ, ਤੂੰ ਬਹੁਤ ਚੰਗਾ ਹੈ, ਤੂੰ ਬਹੁਤ ਚੰਗਾ ਹੈ। ਹੁਣ ਇਹੀ ਪੰਪ ਕਿਸੇ ਬੰਦਗੀ ਵਾਲੇ ਤੋਂ ਮਾਰ ਕੇ ਵੇਖਿਓ, ਬਾਈ ਬਾਬਾ ਜੀ ਬੜੀ ਕਿਰਪਾ, ਉਹ ਕਹਿੰਦਾ ਰਹਿਣ ਦੇ ਭਰਾ, ਅੱਗੇ ਨਹੀਂ ਪਾਠ ਹੁੰਦਾ, ਅੱਗੇ ਨਹੀਂ ਉੱਠਿਆ ਜਾਂਦਾ, ਰਹਿਣ ਦੇ ਇਹੋ ਜਿਹੀਆਂ ਗੱਲਾਂ ਨਾ ਕਰਿਆ, ਮੈਨੂੰ ਪਤਾ ਮੈਂ ਕੀ ਹੋ ਸਾਂ, ਫਰਕ ਆ ਨਾ ਜੀ। ਤੇ ਦਰਿਆਵੀ ਬੰਦੇ ਕੋਲ ਤਾਰੀਫ ਕਰਦੇ ਹੋ, ਤੁਸੀਂ ਤੇ ਪਾਠ ਬੜਾ ਸੋਹਣਾ ਕਰਦੇ ਹੋ ਭਾਈ ਸਾਹਿਬ, ਮੈਂ ਕਹਿੰਦਾ ਖੁਸ਼ ਇੰਨਾ ਹੋ ਜਾਂਦਾ ਧਰਤੀ 'ਤੇ ਪੈਰ ਨਹੀਂ ਲੱਗਦੇ। ਲੋਕੀ ਕਹਿੰਦੇ ਬੰਦਾ ਧਰਮੀ ਹੈ, ਧਰਮ ਦੀਆਂ ਗੱਲਾਂ ਸੁਣਦਾ, ਧਰਮ ਦੀਆਂ ਗੱਲਾਂ ਕਰਦਾ ਹੈ, ਕਿਤੇ ਨਾ ਕਿਤੇ ਧਰਮ ਦੇ ਪਿੱਛੇ ਵੀ ਇਹਦਾ ਭਰਮ ਖੜੇ ਆ, ਭਰਮ ਮਾਰ ਉਸ ਭਰਮ ਨੂੰ ਤੋੜ ਰਹੇ ਆ। ਕਹਿੰਦੇ ਜਦ ਭਰਮ ਮਿਟ ਗਿਆ ਨਾ, ਫਿਰ ਮੌਤ ਦਾ ਡਰ ਨਹੀਂ ਲੱਗਣਾ, ਮੌਤ ਵੀ ਤੇ ਉਸੇ ਨੇ ਸਾਜੀ ਜੀ ਨੇ ਮੈਨੂੰ ਬਣਾਇਆ, ਮੇਰੇ ਵਾਹਿਗੁਰੂ ਮੇਰੇ ਸੱਜਣ ਮੇਰੇ ਪਿਆਰ ਮੇਰੇ ਆਸ਼ਿਕ ਮੇਰੇ ਯਾਰ ਨੇ ਕੁਛ ਮਾੜਾ ਬਣਾਇਆ ਦੁਨੀਆ ਤੇ? ਨਹੀਂ, ਉਹਨੇ ਜੋ ਕੁਝ ਸਾਜੇ ਹੈ ਇਹ ਭਰੇ ਲਈ ਸਾਜੇ ਹੈ। ਜੇ ਮੌਤ ਨਾ ਹੁੰਦੀ ਦੁਨੀਆ ਤੜਫ ਤੜਫ ਰੁੜ ਰੁੜ ਕੇ ਮਰ ਜਾਂਦੀ,
बुढ़ापे में आके किसी मौत ना आती तो कहते देंदे ना अमर हो गया होना की सी लोगों का बनना की सी चंगा भला बंदा कहता यार मैं नहीं जोड़ना चाहता सुसाइड कर रहे दे लोग देख रहे हो साधु गुरु कहते जो अंदरों दुखी है बोला जी वो बारहों भी दुखी है जितन अंदर मन बदलिया मन समझिया जीवन निष्कपट हो जाएगा फिर तू सोचेगा जो मैनू कोई माड़ा कहता सच्ची कोई तो बुराई होगी जो मैनू नजर नहीं आती जो मैनू नहीं दिसती कुछ तो होना तो जो जमाना चंगा कहेगा तो उदो ये माण नहीं करेगा भी लोग मैनू चंगा कहें मैं सच्ची चंगा उदो भी तेरा दिल कहेगा इन्होंने लोगों को मेरे बारे की पता मैं की हाँ मन अंदरों कहना है तो हंकारी बंदा वो अपने औगणा से परदा पा के औगणा गुण दसदा करता भी असं चंगे बहुत असं सियाने बड़े असं समझदार बड़े गुरु नानक साहब के बचना सुन के कहते मुला कंबन लग पे भी मेरे जिते कोई कोई नहीं मैं ते फारसी का मन चकी फरदा सी भी मैं ते मुला हाँ पढ़िया लिखिया समझदार हाँ नानक नूं समझावांगा करहे बंदगी पीश खुदाई ज्यों मैं तुम सो कहो सुनाई सतगुर कहते मुला जी तेनू जो सुना रहे हैं ना ये रब की बंदगी है बंदगी करिया कर कुछ भी करन दी लोड़ नहीं सच्ची जिदन नाम जपन लग गए ना जी बाकी चीजा सीखने करने की लड़ नहीं सतगुर ने आप ही करा लेनिया सतनाम अगर तो अभी डिवाइड हो पे हाँ मैं दान करा मैं सेवा करा मैं की करा नहीं सतगुर कहें पहले नाम जपना शुरू कर दे हौली हौली संगत करेगा आपे सतगुर ने तेरी बांह फड़ के तेन समझा लेना हूँ बच्चे ने प्यो की उम्र बनी है बच्चा मौज मस्ती च मेला देखता तुरै फिर डिगदा भी है तो प्यो डिगण नहीं दिता बजुर्ग डिगण नहीं देंगे उन्होंने पता है यह बच्चा यदि उंगल फड़ी है यह रुल ना जाए दूर ना चलिया जाए जितन गुरु नानक साहब महाराज ने उंगल फड़ना ही की मजाल है साड़ी सानू को डिगण दे सतनाम जितन सियाने होके फिर ना तो कई बच्चे एडे चलाक शरारती होंगे वो आप भी डिगते तो बड़े लै रहे अभी असं हंकार सूक्ष्म हौमे हो रहे हंकार हो रहे बाणी लिखती ना हाओ विच आया हाओ विच गया हाओ विच जमया हाओ विच हुआ सानू ते अज तक नहीं पता लगे भी होमे की है ते हंकार की है हंकार अपनी वस्तुआं दा होमे अपने आप दी अपने अंदर दी अपने ज्ञान दी अपनी सोची दी अपने ख्यालां दी होमे है भी मैं बहुत कुछ कर सकदा मेरे च बड़ा स्किल है अज हर बंदे च होमे है भी मेरे च गुण बड़े मैं कुछ मैं भुखा थोड़ी मरदा मैं जिथे बैठा जंगल च मंगल ला दूंगा इधर इत्थे बड़े बड़े आए बड़े बड़े तुर गए जंगल फिर जंगल दे जंगल रह गए मंगल मंगल उजाड़ बन गए ने गुरु साहब कहते मुला जी जब तक प्रभु की इबादत नहीं करते वो सारी जिंदगी नरक दे समान है श्री मुख वाक जाके अर्ज गुप्तम पीश तो दार गोश कुन करतार दसो मैं भगती किवें करा मर्द ने फारसी दे विच शब्द दा बंद उचारण कीता यक अर्ज गुप्तम पेश तो दरबोस कुन करता यक नाम है एक दा फारसी विच अर्ज नाम बेनती है गुप्तम गुप्तगु शब्द आपां सुणदे आ ना गुप्तगु की है गलबात मैं एक अर्ज ओहदे सामने बोलदा हां पेश तो सामने दरबोस कुन करतार ओदे दाते खड़ के कुन नाम कन्ना विच दरबोस कुन करतार करतार नाम परमेश्वर दा जिहदे हाथ विच दुनिया दा रिज़्क है कहिंदे हे वाहिगुरु मैं इकला तेरे सामने खड़ के अरदास करदा कृपा करके तू मेरी इस पुकार नू अपने कन्ना नाल सुन आपां कहिंदे कन्न अंग्रेजी वाले ईयर कह दिंदे आ ते फारसी वाले कहिंदे ने कुन वाहिगुरु मैं तेरे अगे अरदास करना तेरे अगे पुकार करना कदों करनी है सब दुनिया के दरां की आस छड़ के जिदण तू एक दा होके कहेगा मेरा तेरे बिना कोई नहीं
ਬੋਲਣ ਨਾਲ ਨਹੀਂ। ਹੁਣ ਮੈਂ ਗੁਰਦੁਆਰੇ ਖੜ ਕੇ ਆਖ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਮੇਰਾ ਤੇਰੇ ਬਿਨਾਂ ਕੋਈ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਮੇਰਾ ਤੇਰੇ ਬਿਨਾਂ ਕੋਈ ਨਹੀਂ, ਮਨ ਤੇ ਕਹਿੰਦਾ ਹੋਰ ਵੀ ਥਾਵਾਂ ਤੇ ਟਿਕਣ ਜਾਣਾ। ਉਹਨੇ ਤੇਰੀ ਜ਼ੁਬਾਨ ਦੀ ਗੱਲ ਥੋੜਾ ਦੇਖਣੀ, ਉਹਨੇ ਤੇਰੇ ਦਿਲ ਚ ਵੇਖਣਾ ਕੀ ਹੈ, ਕੀ ਸੋਚਦਾ, ਕੀ ਖਿਆਲਾਤ ਨੇ ਤੇਰੇ। ਜਿੱਦਾਂ ਤੇਰਾ ਮਨ ਕਹੂਗਾ ਨਾ ਮੇਰੀ ਅਰਦਾਸ ਸੁਣ ਲੈ ਵਾਹਿਗੁਰੂ ਸੱਚੀ ਮੇਰਾ ਤੇਰੇ ਬਾਜੂ ਕੋਈ ਨਹੀਂ, ਗੁਰੂ ਸਾਹਿਬ ਕਹਿੰਦੇ ਜ਼ਰੂਰ ਸੁਣਦਾ, ਧਿਆਨ ਦੇ ਨਾਲ ਸੁਣਦਾ ਏ। ਹਕ ਕਬੀਰ ਕਰੀ ਮੈਂ ਤੂੰ ਬੇਐਬ ਪਰਵਦਗਾਰ। ਅਗਲਾ ਬਚਨ ਸਤਿਗੁਰ ਲਿਖਦੇ ਨੇ ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਦਗਾਰ। ਹੱਕਾ ਨਾਮ ਕਿਹਨੂੰ? ਫਾਰਸੀ ਵਿੱਚ ਹੱਕਾ ਕਹਿੰਦੇ ਸੱਚੇ ਨੂੰ, ਤੂੰ ਸੱਚਾ। ਕਬੀਰ ਫਾਰਸੀ ਵਿੱਚ ਕਬੀਰ ਸ਼ਬਦ ਵਰਤਿਆ ਜਾਂਦਾ ਵੱਡੇ ਨੂੰ, ਤੂੰ ਸੱਚਾ ਵੀ ਹੈ, ਤੂੰ ਸਭ ਤੋਂ ਵੱਡਾ ਵੀ ਹੈ। ਕਰੀਮ ਫਾਰਸੀ ਦਾ ਸ਼ਬਦ ਹੈ, ਜਪ ਸਾਹਿਬ ਦੇ ਵਿੱਚ ਇਹ ਸ਼ਬਦ ਬੜੀ ਵਾਰ ਹੁੰਦਾ ਹੈ, ਜਿਹੜੇ ਪੜ੍ਹਦੇ ਉਹਨਾਂ ਨੂੰ ਪਤਾ ਹੈ। ਕਰੀਮ ਤੂੰ ਮਿਹਰਬਾਨ ਹੈ, ਮੇਰਾ ਕਰਨ ਵਾਲਾ ਹੈ। ਹੱਕਾ ਕਬੀਰ ਕਰੀਮ ਤੂੰ ਬੇਐਬ, ਤੇਰੇ ਵਿੱਚ ਔਗਣ ਕੋਈ ਨਹੀਂ। ਪਰਵਦਗਾਰ, ਪਰਵਦਗਾਰ ਸ਼ਬਦ ਵੀ ਫਾਰਸੀ ਦਾ, ਇਹਦਾ ਅਰਥ ਹੈ ਪਾਲਣ ਪੋਸ਼ਣ ਕਰਨ ਵਾਲਾ, ਸੱਚਿਆ ਵੱਡਿਆ ਰਹਿਮਤ ਕਿਰਪਾ ਮਿਹਰ ਕਰਨ ਵਾਲਿਆ, ਦੁਨੀਆਂ ਨੂੰ ਪਾਲਣ ਵਾਲਿਆ। ਯਕ ਅਰਜ ਗੁਪਤਨ ਪੇਸ ਤੋਂ ਮੈਂ ਤੇਰੇ ਅੱਗੇ ਖੜ ਕੇ ਹੱਥ ਜੋੜ ਬੇਨਤੀ ਕਰਦਾ, ਧਿਆਨ ਦੇ ਕੇ ਸੁਣੀ ਸਜਣਾ ਸਤਨਾਮ। ਅਰਥ ਪਹਿਲਾਂ ਹੁਣ ਗਿਆ ਨਵੇਂ ਕਰਕੇ ਹੱਕਾ ਕਬੀਰ ਕਰੀਮ ਤੂੰ ਬੇਐ ਪਰਵਦਗਾਰ, ਫਿਰ ਦੁਬਾਰਾ ਅਰਥ ਚੱਲਣਾ ਯਾ ਕਰ ਜੋ ਤੁਹਾਨੂੰ ਇਸ ਤੋਂ ਦਾ ਬੋਸ ਨੂੰ ਕਰਦਾ। ਗੁਰੂ ਸਾਹਿਬ ਦੇ ਫਾਰਸੀ ਦੇ ਬੋਲ ਸੁਣ ਕੇ ਹੱਕਾ ਬੁੱਕਾ ਰਹਿ ਗਿਆ ਮੁੱਲਾ, ਅੱਖਾਂ ਭਰ ਭਰ ਸਤਿਗੁਰਾਂ ਨੂੰ ਵੇਖਦਾ ਏ। ਦੋਹਰ ਅਰਜ ਕਹੋ ਅਗਰਜ ਪ੍ਰਭੂ ਸੁਣੀਏ ਦੇ ਕਰ ਕਾਨ। ਜਦੋਂ ਮਾੜੀ ਜੀ ਸਮਝ ਆਈ ਉਹ ਤੇ ਪਦ ਅਰਥ ਨੇ ਨਾ ਜਿਹੜੇ ਸੁਣੇ ਆ ਤੁਸੀਂ, ਭਾਵ ਕੀ ਨੇ। ਅਸੀਂ ਕਈ ਵਾਰ ਇਹਨਾਂ ਚੱਕਰਾਂ 'ਚ ਬਹਿ ਜਾਂਦੇ ਹਾਂ ਵੀ ਮੈਂ ਹੁਣ ਫਲਾਣੇ ਗੁਰਕਾ ਸਾਹਿਬ 'ਚੋਂ ਅਰਥ ਪੜ੍ਹਨੇ ਚਾਹੀਦੇ, ਬਹੁਤ ਚੰਗੀ ਗੱਲ ਹੈ। ਪਦ ਅਰਥ ਕੇਵਲ ਸ਼ੋਰਟ ਹੁੰਦਾ, ਸੰਕੇਤ ਹੁੰਦਾ, ਸਿਰਫ ਅੱਖਰ ਹੀ ਅਰਥ ਹੁੰਦਾ। ਭਾਵ ਅਰਥ ਉਹ ਦੱਸਦਾ ਇਹ ਸ਼ਬਦ ਮਰਦ ਨੇ ਕਿਉਂ ਉਚਾਰਿਆ, ਕਿੱਥੇ ਉਚਾਰਿਆ, ਇਹਦਾ ਅਰਥ ਰਹਾਉ ਤੋਂ ਸ਼ੁਰੂ ਹੋਣਾ ਜਾਂ ਆਖਰੀ ਪੰਗਤੀਆਂ ਤੋਂ ਹੋਣਾ, ਇਹਦਾ ਸੰਦਰਭ ਕੀ ਹੈ, ਇਹ ਸ਼ਬਦ ਕਿਸ ਵੇਲੇ ਗਾਇਆ ਸਕਦਾ, ਬਹੁਤ ਔਖੇ ਰਚਨਾ ਹੈ। ਗੁਰੂ ਸਾਹਿਬ ਜਦੋਂ ਇਹ ਬਚਨ ਉਚਾਰਨ ਲੱਗੇ ਹੱਥ ਜੋੜ ਕੇ ਕਹਿੰਦੇ ਮਹਾਰਾਜ ਇਹਦੇ ਅਰਥ ਦੱਸ ਦਿਓ। ਮਹਾਰਾਜ ਕਹਿੰਦੇ ਇੱਕ ਅੱਗੇ ਪੁਕਾਰ ਕਰਨੀ ਹੈ, ਇੱਕ ਅੱਗੇ, ਕਿਉਂਕਿ ਦੁਨੀਆਂ ਦੇ ਵਿੱਚ ਸਾਡੇ ਯਾਰ ਬੜੇ ਆ, ਸਾਨੂੰ ਮਾਣ ਬੜਿਆ ਦਾ ਹੈ, ਮੇਰਾ ਫਲਾਣਾ ਮਿੱਤਰ ਮੰਤਰੀ ਹੈ ਜੀ, ਮੇਰਾ ਫਲਾਣਾ ਦੋਸਤ ਆਫਿਸਰ ਲੱਗਾ, ਮੇਰੇ ਬਾਪੂ ਦੀ ਬੜੀ ਪਹੁੰਚ ਹੈ, ਮੇਰੇ ਨਾਲ ਫਲਾਣਾ ਬੰਦਾ ਉੱਠਦਾ ਬਹਿੰਦਾ ਹੈ। ਸੱਚੀ ਦੱਸਾਂ ਸਤਿਗੁਰ ਕਹਿੰਦੇ ਜਿੰਨੇ ਮਰਜ਼ੀ ਤੇਰੇ ਹੋਣ, ਜਿੱਦਣ ਬਿਪਤਾ ਤੇਰੇ ਤੇ ਹੋਏਗੀ ਉੱਦਣ ਪਤਾ ਲੱਗਣਾ ਵੀ ਤੇਰਾ ਕੌਣ ਆਖੋ ਸਤਨਾਮ। ਸੁੱਖ ਮਿਆਨ ਬਹੁਤ ਮਿਲ ਬੈਠਤ ਰਹਿਤ ਜਹੂੰ ਦੇ ਸਕੇਰੇ। ਸੁੱਖਾਂ ਦੇ ਵਿੱਚ ਤੇ ਬੰਦੇ ਦੇ ਘਰੇ ਤਾਂਤਾ ਲੱਗਿਆ ਰਹਿੰਦਾ, ਕੋਈ ਡੱਬਾ ਲੈ ਕੇ ਆ ਰਿਹਾ, ਕੋਈ ਪਾਰਟੀ ਕਰ ਰਿਹਾ, ਕੋਈ ਮਿਲ ਤੁਰਿਆ ਹੋਇਆ ਰੋਜ਼। ਜਿੱਦਣਾ ਕੀ ਤੇਰੇ ਤੇ ਗਰੀਬੀ, ਜਿੱਦਣ ਪੈ ਗਿਆ ਦੁੱਖ, ਫੋਨ ਕਰ ਕਰ ਬੁਲਾਏਗਾ ਫਲਾਣਿਆ, ਕਦੇ ਚੰਡੀਗੜ੍ਹ ਆਇਆ ਗੇੜਾ ਵੀ ਮਾਰ ਜੀ, ਉਹ ਕਹਿੰਦਾ ਉਹਨੇ ਆ ਜੀ ਬਸ ਟਾਈਮ ਜਾ ਨਹੀਂ ਲੱਗਦਾ ਰਹਿਣਾ। ਬਿਪਤ ਪਈ ਸਭ ਹੀ ਸਨ ਛੱਡ ਕਉ ਨਾ ਆਵਤ, ਭੀੜ ਪਈ ਤੇ ਕੋਈ ਖੜਦਾ ਨਹੀਂ। ਜਦੋਂ ਸਾਨੂੰ ਪਤਾ ਹੈ ਵੀ ਮੇਰੇ ਰਿਸ਼ਤੇਦਾਰ ਮੇਰੇ ਮਿੱਤਰ ਦੋਸਤ ਦੁੱਖ ਪਿਆ, ਮੈਨੂੰ ਇਕੱਲੇ ਨੂੰ ਝੱਲਣਾ ਪੈਣਾ, ਮੇਰਾ ਕੋਈ ਨਹੀਂ, ਫਿਰ ਫੁਕਰੀਆਂ ਕਾਹਦੀ, ਮਾਣ ਕਾਹਦਾ, ਲੋਕਾਂ ਨਾਲ ਲੜਾਈ ਕਾਹਦੀ। ਸਿਰਫ ਇਸ ਚੀਜ਼ ਪਿੱਛੇ ਅਸੀਂ ਲੋਕਾਂ ਨਾਲ ਲੜ ਪੈਂਦੇ ਹਾਂ, ਮੇਰੀ ਫਲਾਣੇ ਨਾ ਬਣਦੀ, ਉਹ ਕਹਿੰਦਾ ਤੇਰੇ ਵਾਲੇ ਬੰਦੇ ਦੀ ਥੋੜ੍ਹਾ ਨਹੀਂ ਚੱਲਦੀ ਜਿਹੜੀ ਸਾਡੇ ਵਾਲੀ ਚੱਲਦੀ ਹੈ। ਆਹ ਹੁਣ ਧਰਨਾ ਲੱਗਾ ਕਿਸਾਨ ਏਕਤਾ ਮੋਰਚਾ, ਜੇ ਕਿਤੇ ਲੀਡਰ ਚੜ੍ਹੇ ਹੁੰਦੇ ਤੇ ਆਹ ਹਾਲ ਹੁੰਦਾ ਧਰਨੇ ਦਾ, ਹੁਣ ਉੱਤੇ ਖਲਾਰੇ ਪਏ ਉੱਠੇ ਸੀ। ਸਮਝ ਆ ਗਈ ਨਾ ਲੋਕਾਂ ਨੂੰ ਵੀ ਰਾਜਨੀਤੀ ਕਰਨ ਵਾਲਿਆਂ ਨੇ ਭਰਾ ਨੂੰ ਭਰਾ ਦਾ ਦੁਸ਼ਮਣ ਬਣਾਤਾ, ਗੁਰਦੁਆਰੇ ਨੂੰ ਮੰਦਰ ਨਾਲ ਲੜਾਤਾ, ਮਸਜਿਦ ਦੇ ਨਾਲ ਲੜਾਇਆ, ਸਿਰਫ ਰਾਜਨੀਤੀ ਗੰਦੀ ਰਾਜਨੀਤੀ, ਜ਼ਹਿਰ ਭਰਦਾ ਲੋਕਾਂ ਦੇ ਵਿੱਚ। ਲੋਕੀ ਆਪਣੇ ਗਵਾਂਢੀ ਨੂੰ ਨੀਚਾ ਵਿਖਾਉਣ ਵਾਸਤੇ ਦੂਜੇ ਨੂੰ ਵੋਟਾਂ ਪਾ ਦਿੰਦੇ ਸੀ, ਕਹਿੰਦੇ ਆਹ ਸਰਪੰਚ ਖੜਾ ਕਰੋ ਯਾਰ, ਉਹਦਾ ਬੰਦਾ ਸਾਡਾ ਕੰਮ ਨਹੀਂ ਕਰਦਾ, ਆਹ ਐਮ ਸੀ ਨੂੰ ਵੋਟ ਨਹੀਂ ਪਾਉਣੀ ਕਿਉਂਕਿ ਸਾਡੇ ਗਵਾਂਢੀ ਨੇ ਪਾਈ, ਕਿੰਨਾ ਜ਼ਹਿਰ ਪੈ ਗਿਆ।
जहर भरिया लोगों ने होमे बच आ के पिछे बंदा फुड़कता फिरदा मेरा फलाना मित्र मेरा फलाना मेरी इन्या ना बनती मैनू फलाना जानता है। सच्ची तेन कोई नहीं जानता जो तू सोचेगा जे अज तेन कोई जानता तेरे चार छिगड़ा करके जानता है जिधर तेरे को नहीं हो ना उधर मापे भी पुत नूं कहिंदे पुत कमा खा वा साडे तों नहीं खर्चे चल नहीं जांदे कर अपना खा बधेरा हो गया उदो अपने जमे नहीं कह दिंदे आ पुत हाथ खड़े आ साडे। गुरु साहब कहिंदे मुल्ला जी वो एक वो डट है जिथे दुनिया सुनों हट गए जिथे जमाना कहिंदा हुण तू साडा नहीं मौत आ दे दुख आ दे ਕਹਿੰਦੇ ਉੱਥੇ ਨਿਰੰਕਾਰ ਕਹਿੰਦਾ ਚਿੰਤਾ ਨਾ ਕਰ ਮੈਂ ਜੇ ਤੂੰ ਉਦੋਂ ਯਾਦ ਨਹੀਂ ਕੀਤਾ ਮੈਂ ਅੱਜ ਵੀ ਤੇਰੇ ਨਾਲ ਸਤਨਾਮ ਰੱਬ ਦਾ ਘਰ ਹੀ ਖੁੱਲਾ ਨਾ ਜੀ ਦੁੱਖ ਪਏ ਤੇ ਦੱਸੋ ਕਿਹਦਾ ਘਰ ਖੁੱਲਾ ਹੁੰਦਾ ਕਈ ਕਹਿਣਗੇ ਹਸਪੀਟਲ ਪਹਿਲਾਂ ਅਗਲੇ ਕਹਿੰਦੇ ਲੱਖ ਰੁਪਏ ਜਮ੍ਹਾਂ ਕਰਾ ਦੇ ਅੰਦਰ ਫੇਰ ਬਣੀ ਬੈਡ ਬੁੱਡ ਬਾਅਦ ਦੀਆਂ ਗੱਲਾਂ ਨੇ ਪਹਿਲਾਂ ਲਿਆ ਕੈਸ਼ ਲਿਆ ਪੈਸੇ ਅਪੋਇੰਟਮੈਂਟ ਲੈ ਫੇਰ ਬਣ ਦਿੰਦਾ ਹੁਣ ਤੇ ਸ਼ਮਸ਼ਾਨ ਘਾਟ ਵਾਲੇ ਵੀ ਇਹ ਕਹਿੰਦੇ ਵੀ ਮੁਰਦਾ ਫੇਰ ਫੂਕਾਂਗੇ ਪਹਿਲਾਂ 1100-3300 ਦੀ ਪਰਚੀ ਕਢਾ ਵਈ ਓਏ ਇੰਨਾ ਖਰਚਾ ਆ ਜਾਂਦਾ ਰੱਖਣ ਕਿਹੜੇ ਪਾਸੇ ਬੰਦਾ ਮਾਲ ਕਰਦਾ ਇੱਕ ਰੱਬ ਦਾ ਘਰ ਹੈ ਦੁੱਖ ਵਿੱਚ ਆ ਕੇ ਤੂੰ ਮੱਥਾ ਟੇਕੇਗਾ ਮਰਦ ਨੇ ਕਦੇ ਨਹੀਂ ਕਹਿਣਾ ਤੂੰ ਖਾਲੀ ਹੱਥ ਆਇਆ ਚੱਲ ਗੈਟ ਆਊਟ ਇੱਥੇ ਨਹੀਂ ਹੋਣਾ ਕਹਿੰਦਾ ਕਦੇ ਤੂੰ ਰੋ ਕੇ ਵੀ ਕਹਿ ਪਾਤਸ਼ਾਹ ਮੇਰਾ ਕੋਈ ਨਹੀਂ ਉਹ ਕਹਿੰਦਾ ਪੁੱਤਰ ਚਿੰਤਾ ਨਾ ਕਰ ਤੂੰ ਮੇਰਾ ਏ ਮੈਂ ਸਦਾ ਤੇਰਾ ਹਾਂ ਅੱਜ ਤੇ ਰੋਇਆ ਕਦੇ ਰੋਣ ਨਹੀਂ ਦੇਵਾਂਗਾ ਖੋ ਸਤਨਾਮ ਰੋਇਆ ਕਿਉਂ ਸੀ ਭਰਮ ਕਰਕੇ ਮੇਰੇ ਸਾਰੇ ਨੇ ਜਿੱਦਣ ਮੇਰੇ ਮੇਰੇ ਕੰਮ ਨਹੀਂ ਆਏ ਮੈਨੂੰ ਲੱਗਿਆ ਯਾਰ ਮੇਰਾ ਬਣਦਾ ਹੀ ਕੋਈ ਨਹੀਂ ਮੈਂ ਇੰਨਾ ਕੀਤਾ ਲੋਕਾਂ ਵਾਸਤੇ ਤੁਸੀਂ ਵੇਖੋ ਲੋਕ ਲਾਂਬੇ ਦਿਲ ਦੇ ਫਿਰਦੇ ਆ ਮੈਂ ਮਰ ਗਿਆ ਜੀ ਆਪਣੇ ਭਰਾਵਾਂ ਲਈ ਮਰਿਆ ਦੋਸਤਾਂ ਯਾਰੀਆਂ ਪਿੱਛੇ ਮੇਰਾ ਕੋਈ ਕੰਮ ਨਹੀਂ ਆਇਆ ਮੈਂ ਕੀ ਕਰਾਂ ਪਿਆਰਿਆ ਕਿਤੇ ਬਾਣੀ ਪੜ੍ਹੀ ਹੁੰਦੀ ਤੈਨੂੰ ਪਹਿਲਾਂ ਪਤਾ ਹੁੰਦਾ ਵੀ ਇਹ ਸੰਸਾਰ ਭਰਮ ਦਾ ਜਾਲ ਹੈ ਇੱਥੇ ਕੁਝ ਵੀ ਸੱਚ ਨਹੀਂ ਸੱਚਾ ਇੱਕੋ ਹੀ ਹੈ ਉਹਨੂੰ ਅੱਜ ਚੇਤੇ ਕਰ ਲੈ ਕੱਲ੍ਹ ਕਰ ਲੈ ਮੌਤ ਤੋਂ ਪਹਿਲਾਂ ਕਰ ਲੈ ਉਹ ਸਦਾ ਤੇਰੇ ਨਾਲ ਰਹੇਗਾ ਜਦੋਂ ਬਾਅਦ ਨੇ ਉਪਦੇਸ਼ ਦਿੱਤਾ ਨਾ ਬਚਨ ਉਚਾਰਨ ਕੀਤੇ ਮੁੱਲਾਂ ਦੀਆਂ ਅੱਖਾਂ 'ਚ ਪਾਣੀ ਆਉਣਾ ਸ਼ੁਰੂ ਹੋ ਗਿਆ ਵੀ ਮੇਰੀ ਜ਼ਿੰਦਗੀ ਕਿੱਥੇ ਖੜੀ ਹੈ ਮੈਂ ਤੇ ਬਾਹਰ ਦੀਆਂ ਗੱਲਾਂ ਨੂੰ ਕਹੀ ਜਾਂਦੇ ਸੀ ਨਮਾਜ਼ ਪੜ੍ਹਦੀ ਧਰਮੀ ਹੋ ਗਿਆ ਮੈਂ ਲੋਕਾਂ ਨੂੰ ਬੱਚਿਆਂ ਨੂੰ ਪੜ੍ਹਾਤਾ ਮੈਂ ਕਿਰਤ ਕਰ ਲਿਆ ਕੰਮ ਕਰ ਲਏ ਮੈਂ ਧਰਮੀ ਹੋ ਗਿਆ ਅੰਦਰ ਬੜਾ ਹੋਇਆ ਬੜਾ ਦੁਖੀ ਹੈ ਬੇਸ਼ੱਕ ਉਹ ਸਤਿਗੁਰਾਂ ਨੂੰ ਇੱਕ ਬਾਲਕ ਸਮਝਦਾ ਸੀ ਪਰ ਬੋਲ ਬਾਲਕਾਂ ਵਾਲੇ ਨਹੀਂ ਬਹੁਤ ਗਹਿਰੇ ਨੇ ਸਮਾਂ ਸਮਾਪਤ ਹੋਇਆ ਵਾਹਿਗੁਰੂ ਵਾਹਿ